ਪੀਰ ਪਰੇ ਜਿਮ ਵੀਰ ਬੋਲਈਏ, ਸੁਨ ਸ੍ਰੋਣਨ ਮੈਂ ਹਰ ਬਾਤ ਪਿਤਾ। ਉਹ ਸੱਪ ਹੈ ਕੋ ਤਨ ਛੇਦ ਕਰਿਓ ਹੈ, ਸੱਪ ਕੀ ਦੇਹ ਤਜੀਓ ਨਹੂੰ। ਇੱਕ ਸੁੰਦਰ ਮਾਨੁਖ ਦੇਹ ਧਰਿਓ ਹੈ, ਤਾ ਸਭ ਕੋ ਜਸ ਉੱਚ ਮਹਾ, ਕਬ ਨੈ ਬਿਧ ਜਾ ਮੁਖ ਤੇ ਉਚਰਿਓ ਹੈ। ਮਨ ਉਹ ਪੁੰਨ ਪ੍ਰਤਾਪਨ ਤੇ, ਸਸ ਛੀਨ ਲੈ ਉਰਿਪ ਦੂਰ ਕਰਿਓ ਹੈ। ਸਵਈਆ ਬਾਮਨ ਹੋਏ ਗਇਓ ਸੋ ਬਹਿ ਫੁਨ, ਨਾਮ ਸੁਦਰਸ਼ਨ ਹੈ ਪੁਨ ਜਾਕੋ। ਕਾਨ ਕਹੀ ਬਤੀਆ ਹਸ ਕੈ, ਕਾਨ ਕਹੀ ਬਤੀਆ ਹਸ ਕੈ ਤੇ ਸੋ, ਕੋਹਰੇ ਤੈ ਠੋਰ ਕਹਾਂ ਕੋ। ਨੈਨ ਨਵਾਏ ਮਨ ਸੁਖ ਪਾਏ, ਸੁਜੋਰ ਪ੍ਰਣਾਮ ਕਰਿਓ ਕਰਤਾ ਕੋ। ਲੋਗਨ ਕੋ ਕਰਤਾ ਹਰਤਾ ਦੁਖ, ਸ਼ਾਮ ਕਹਿ ਪਤ ਜੋ ਸ਼ਾਮ ਕਹਿ ਪਤ ਜੋ ਚਹੁ ਕਾਕੋ ਦੀ ਜੂਨੀ ਬ੍ਰਾਹਮਣ ਪਿਆ ਸੀ, ਉਹਦੀ ਕਰਿਆਣ ਕੀਤੀ ਆ ਭਗਵਾਨ ਨੇ। ਅਤਰ ਰਖੀ ਸਰ ਕੇ ਸੁਤ ਕੋ ਅਤਹਾਸ ਕਰਿਓ ਤਿੰਨ ਸਰਾਪ ਦਇਓ ਹੈ। ਦੱਤਾਤ੍ਰੇ ਦਾ ਸਰਾਪਿਆ ਹੋਇਆ ਬ੍ਰਾਹਮਣ, ਜਾਹੇ ਕਹਿਓ ਤੋ ਸਾਪ ਸੋਹੋ, ਜਾਹੇ ਕਹਿਓ ਤੁਮ ਤੁਮ ਜੀ ਹਾਂਜੀ ਤੱਤੇ ਨੂੰ ਇੱਥੇ ਆੜਾ ਛਪੇ ਦਰੈਂਕੜੇ ਲੱਗੇ ਆ, ਉਹਦੇ ਔਂਕੜ ਰੱਖ ਲਓ, ਐੜੇ ਦੇ ਤੋਂ ਮੰਮਾ ਪਾ ਲਓ। ਜਾਹੇ ਕਹਿਓ ਤੁਮ ਸਾਪ ਸੋ ਹੋ, ਸਹੋ ਨੀ ਸੋ ਹੋ, ਜਾ ਕਹਿੰਦੇ ਤੂੰ ਸੱਪ ਬਣ ਜਾ। ਬਚਨਾ ਉਹ ਨਜਾਬਿਦ ਮੋਹੇ ਕਹਿਓ ਹੈ, ਹੇ ਭਗਵਾਨ ਦੱਤਾਤ੍ਰੇ ਨੇ ਮੈਨੂੰ ਸਰਾਪ ਦੇ ਤਾ, ਜਾ ਤੂੰ ਸੱਪ ਦੀ ਜੂਨੀ ਪੈ। ਜਾਹੇ ਕਹਿਓ ਤੁਮ ਸਾਪ ਸੋ ਹੋ, ਬਚਨਾ ਉਹ ਨਜਾਬਿਦ ਮੋਹੇ ਕਸਿਓ ਹੈ, ਤਾਹੀ ਕੈ ਸਰਾਪ ਲਗੇ ਹਮਰੋ ਤਨ। ਬਾਮਨ ਤੇ ਇਹ ਸ਼ਾਮ ਪਇਓ ਹੈ, ਬਾਮਨ ਜੂਨੀ ਤੋਂ ਕਾਲਾ ਨਾਗ ਸਾਪ ਸੱਪ ਬਣਿਆ। ਕਾਨ ਤੋਂ ਮੈਂ ਤਨ ਛੂਵਤ ਹੀ, ਤਨ ਕੋ ਸਭ ਪਾਪ ਪਰਾਏ ਗਇਓ ਹੈ। ਪੂਜਜ ਪੂਜਤ ਤੇ ਜਗ ਮਾਤ ਸਭੈ ਜਨ, ਪੂਜਤ ਤੇ ਜਗ ਪੂਜ ਤਬੈ ਜਗ ਮਾਤ ਸਭੈ ਜਨ। ਇੱਥੇ ਪੂਜਤ ਤੇ ਛਪਿਆ ਜੀ, ਪੂਜ ਅੱਡ ਕਰ ਲਓ, ਉਦੋਂ ਬਾਅਦ ਦੋ ਤੱਤੇ ਨੇ, ਪਿਛਲੇ ਤੱਤੇ ਨੂੰ ਬੱਬਾ ਬਣਾ ਲਓ। ਤਬੈ ਪੂਜ ਤਬੈ ਜਗ ਮਾਤ ਸਭੈ ਜਨ, ਪੂਜ ਸਭੈ ਤੇ ਡੇਰਨ ਆਏ। ਪੂਜ ਤਬੈ ਜਗ ਮਾਤ ਸਭੈ ਜਨ, ਪੂਜ ਸਭੈ ਤੇ ਡੇਰਨ ਆਏ। ਕਾਨ ਪ੍ਰਕਰਮ ਕੋ ਉਰ ਧਾਰ, ਸਭੋ ਮਿਲ ਕੈ ਉਪਮਾ ਜਸ ਗਾਏ। ਸੋਰਠ ਸਾਰੰਗ ਸੁਧ ਮਲਾਰ, ਬਿਲਾਵਲ ਭੀਤਰ ਤਾਨ ਵਸਾਏ। ਰੀਜ ਰਹੇ ਬ੍ਰਿਜ ਕੇ ਜੋ ਸਭੈ ਜਨ, ਰੀਜ ਰਹੇ ਜਿਨ ਹੋ ਸੁਨ ਪਾਏ। ਦੋਹਰਾ ਪੂਜ ਚੰਦ ਰੀਜ ਰਹੇ ਬ੍ਰਿਜ ਕੇ ਸੋ ਸਭੈ ਜਨ, ਜੋ ਹੈ ਜੀ ਸੋ ਪਾਠ ਹੈ ਇੱਥੇ। ਰੀਜ ਰਹੇ ਜਿਨ ਹੂੰ ਸੁਨ ਪਾਏ, ਦੋਹਰਾ ਪੂਜ ਚੰਡ ਕੋ ਭੱਟ ਬੜੇ, ਘਰ ਆਏ ਮਿਲ ਦੋਏ। ਅੰਨ ਖਾਏ ਕੈ ਮਾਤ ਤੇ, ਰਹੇ ਸਦਨ ਮੈਂ ਸੋਏ। ਇਤ ਸ੍ਰੀ ਚਿੱਤਰ ਨਾਟਕੇ ਗ੍ਰੰਥੇ ਕ੍ਰਿਸ਼ਨਾ ਅਵਤਾਰੇ, ਦਿਜ ਉਧਾਰ ਚੰਡ ਪੂਜ ਧਿਆਏ ਸਮਾਪਤਮ।
ਜਾਹੇ ਬਿਦਿਓ ਜਾਹੇ ਕਹਿਓ ਤੁਮ ਸਾਪ ਸੋ ਹੋ ਸੱਸਾ ਅੱਡ ਹੋ ਅੱਡ ਸੋ ਹੋ ਜਾ ਤੂੰ ਸੱਪ ਹੋਣਾ ਕਰ ਜੁਨੀ ਪਾ ਦੱਤਾਤਰੇ ਨੇ ਕਿਹਾ ਬਚਨਾ ਉਨ ਯਾ ਬਿਦ ਮੋਹੇ ਕਹਿਓ ਹੈ ਹੇ ਕ੍ਰਿਸ਼ਨ ਜੀ ਇਸ ਵਿਧੀ ਨਾਲ ਦੱਤਾਤਰੇ ਨੇ ਮੈਨੂੰ ਸਰਾਪ ਦਿੱਤਾ ਬਚਨ ਕਹੇ ਇੱਥੇ ਕਸਿਓ ਕਰਾਇਆ ਜਿੱਥੇ ਕਸਿਓ ਹੈ ਇੱਥੇ ਛਪਿਆ ਕਸਿਓ ਮੋਹੇ ਕਹਿਓ ਹੈ ਯਾ ਬਿਦ ਮੋਹੇ ਕਹਿਓ ਹੈ ਤਾਹੀ ਕੇ ਸਰਾਪ ਲੱਗੇ ਹਮਰੋ ਤਨ ਬਾਮਣ ਤੇ ਅਹ ਸ਼ਾਮ ਪਇਓ ਹੈ ਇਹ ਤੇ ਹਾਂ ਕਹਿਓ ਵੀਰ ਜਿਹੜਾ ਜਈਆ ਨਾ ਇਹਨੇ ਸਭ ਘਰ ਪੂਰੇ ਕਰ ਦੇਣੇ ਨੇ ਅਥ ਬ੍ਰਿਕ ਭਾਸਰ ਦੈਤ ਬਦ ਕਥਨ ਸਵਈਆ ਭੋਜਨ ਕੈ ਜਸਦਾ ਪਹਿਤੇ ਪਟ ਰਾਤ ਪਰੇ ਸੋ ਸੋਏ ਰਹੇ ਹੈ ਪ੍ਰਾਤ ਹਾਂਜੀ ਭੋਜਨ ਕੈ ਜਸਦਾ ਪਹਿਤੇ ਇੱਥੇ ਲੱਗ ਗਿਆ ਸੁਣਾ ਪਟ ਰਾਤ ਪਰੇ ਸੋ ਸੋਏ ਰਹੇ ਹੈ ਪ੍ਰਾਤ ਭਏ ਬਨ ਬੀਚ ਗਏ ਉੱਠ ਸੇ ਜਹ ਡੋਲਤ ਸਿੰਘ ਸਹੇ ਹੈ ਉੱਠ ਕੇ ਜਹ ਡੋਲਤ ਸਿੰਘ ਸਹੇ ਹੈ ਸੇਜੇ ਪਾਠ ਨਹੀਂ ਹੈ ਪ੍ਰਾਤ ਭਏ ਬਨ ਬੀਚ ਗਏ ਉੱਠ ਕੇ ਜਹ ਡੋਲਤ ਸਿੰਘ ਸਹੇ ਹੈ ਜਿੱਥੇ ਸ਼ੇਰ ਸਹੇ ਜੰਗਲੀ ਜਾਨਵਰ ਫਿਰਦੇ ਹੈ ਉੱਥੇ ਭਗਵਾਨ ਜੀ ਗਏ ਕੱਕੇ ਥੋਂ ਤੁਹਾਡੇ ਸੱਸਾ ਬਣਿਆ ਹੋਇਆ ਜੀ ਇਸ ਕਰਕੇ ਉੱਠ ਕੇ ਬਣਾ ਲੋ ਉੱਠ ਕੇ ਜੈ ਡੋਲਤ ਸਿੰਘ ਸਹੇ ਹੈ ਬ੍ਰਿਖ ਪਾਸਰ ਕੋ ਤੇ ਠੌਰ ਖਰ ਕੋ ਕਿਉਂ ਕਹੀ ਜਾਂ ਥੋਕ ਹੈ ਕੋ ਹੈ ਜੀ ਹੈ ਕੋ ਛਪੇ ਥੋ ਕਰ ਲੋ ਜੀ ਸੱਤਾ ਬ੍ਰਿਖ ਪਾਸਰ ਥੋ ਜੇ ਠੌਰ ਖਰੋ ਬ੍ਰਿਖ ਪਾਸਰ ਦਾ ਜਿਹੜੀ ਥਾਂ ਤੇ ਖੜਾ ਸੀ ਬ੍ਰਿਖ ਪਾਸਰ ਥੋ ਤੇ ਠੌਰ ਖਰੋ ਜੇ ਕੋ ਦੋ ਜੇ ਕੇ ਦੋ ਸਿੰਘ ਆਕਾਸ ਖਹੇ ਹੈ ਦੇਖ ਕੈ ਸੋ ਕੁਪ ਕੈ ਹਰ ਜੂ ਦੇਖ ਕੈ ਸੋ ਕੁਪ ਕੈ ਹਰ ਜੂ ਦੋ ਹਾਥਨ ਸੋ ਕਰ ਜੋਰ ਗਹੇ ਹੈ ਸਵਈਆ ਹਿੰਗਨ ਤੇ ਗਹ ਡਾਰ ਦਇਓ ਸੋ ਅਠਾਰ ਹੈ ਪੈਗ ਪੈ ਜਾਏ ਪਰਿਓ ਹੈ ਫੇਰ ਉਠਿਓ ਕਰ ਕੋਪ ਮਨੈ ਹਰ ਕੇ ਫਿਰ ਸਮ ਹੈ ਜੁੱਧ ਕਰਿਓ ਹੈ ਫਿਰ ਬਗਾਏ ਦਿਓ ਹਰ ਜੂ ਕਹੀ ਜਾਏ ਗਿਰਿਓ ਸੋ ਨਹੀਂ ਉਭਰਿਓ ਹੈ ਮੋਛ ਭਈ ਤੇਹ ਕੀ ਹਰ ਕੇ ਕਰ ਛੂਵਤ ਹੀ ਸੋ ਲਰਿਓ ਨਾ ਮਰਿਓ ਹੈ ਥੋੜੀ ਜੀ ਜਮ ਕੀ ਨਾ ਮਰਿਓ ਹੈ ਨੀ ਕਹਿਣਾ ਛੂਵਤ ਹੀ ਸੋ ਲਰਿਓ ਨਾ ਮਰਿਓ ਲਰਿਓ ਨਾ ਮਰਿਓ ਹੈ ਭਗਵਾਨ ਦੇ ਹੱਥ ਛੋਹਦੇ ਸਾਰ ਲੜਨਾ ਕੀ ਸੀ ਉਸਨੇ ਇਕਦਮ ਉਹਦੀ ਮੌਤ ਹੋ ਗਈ ਕਲਿਆਣ ਕਰ ਦਿੱਤੀ ਇਤ ਸ੍ਰੀ ਬਜਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਬ੍ਰਿਖ ਭਾਸੁਰ ਦੈਤ ਬਧ ਹੈ ਧਿਆਏ ਸਮਾਪਤ ਮਸਤ ਸੁਭ ਮਸਤ ਅਥ ਕੇਸੀ ਦੈਤ ਬਧ ਕਥਨ ਸਵਈਆ ਜੁਦ ਬਡੋ ਕਰ ਕਹਿਤੇ ਸੰਗ ਜੋ ਭਗਵਾਨ ਬਡੋ ਅਰ ਮਾਰਿਓ ਨਾਰਦ ਤੋ ਮਥੁਰਾ ਮੈਂ ਗਇਓ
ਬਚਨਾ ਸੰਗ ਕੇਸ ਕੇ ਐਸੇ ਉਚਾਰਿਓ, ਕੰਸ ਕੇ ਐਸੇ ਉਚਾਰਿਓ, ਬਚਨਾ ਸੰਗ ਕੰਸ ਕੇ ਐਸੇ ਉਚਾਰਿਓ, ਤੂੰ ਭਗਨੀ ਪਤ ਨੰਦ ਸੁਤਾ ਹਰ, ਤੁਆ ਰਿਪਵਾ ਕਰ ਭੀਤਰ ਡਾਰਿਓ, ਦੈਤ ਤੁਆ ਰਿਪਵਾ ਘਰ ਭੀਤਰ ਡਾਰਿਓ, ਤੁਆ ਰਿਪਵਾ ਕਰ ਭੀਤਰ ਡਾਰਿਓ, ਦੈਤ ਅਗਾਸੁਰ ਔਬਕ ਬੀਰ, ਮਰਿਓ ਤੈਨੂੰ ਜਬ ਪੌਰਖ ਹਾਰਿਓ ਸਵਈਆ, ਕੰਸ ਵਾਚ ਪ੍ਰਤਿ ਪ੍ਰਤ ਉੱਤਰ, ਕੋਪ ਪਰਿਓ ਮਨ ਮੈਂ ਮਥੁਰਾ ਪਤ, ਚਿਤ ਕਰੀਏ ਕੋ ਅਬ ਮਰੀਐ, ਇਹ ਕੀ ਸਮ ਕਾਰਜ ਔਰ ਕਛੂ ਨਹਿ, ਤਾਬਦ ਆਪਣ ਤਾਬਦ ਆਪਣ ਉਭਰੀਐ, ਤਬ ਨਾਰਦ ਬੋਲ ਉਠਿਓ ਹੱਸ ਕੈ, ਸੁਣੀਐ ਨਿਰਪ ਕਾਰਜ ਜਾ ਕਰੀਐ, ਛਲ ਸੋ ਬਲ ਸੋ ਕਬ ਸਿਆਮ ਕਹੈ, ਆਪਣੇ ਅਰ ਕੋ ਸਿਰ ਵਾ ਹਰੀਐ, ਸਿਰ ਵਾ ਹਰੀਐ, ਵਾ ਉਸਦੇ ਸਿਰ ਨੂੰ, ਕੰਸ ਵਾਚ ਨਾਰਦ ਸੋ ਸਵਈਆ, ਤਬ ਕੰਸ ਪ੍ਰਣਾਮ ਕਹੀ ਕਰ ਕੈ, ਸੁਣੀਐ ਰਿਖ ਜੂ ਤੁਮ ਸਤ ਕਹੀ ਹੈ, ਬਾਕੀ ਬ੍ਰਿਥਾ ਰਜਨੀ ਦੇਨ ਮੈਂ, ਹਮਰੇ ਮਨ ਮੈਂ ਬਸ ਕੈ ਸੋ ਰਹੀ ਹੈ, ਜਾਹੇ ਮਰਿਓ ਅਗ ਦੈਤ ਬਲੀ ਬਕ ਬਲੀ ਅੱਡ ਬਕ ਅੱਡ, ਜਾਹੇ ਮਰਿਓ ਅਗ ਦੈਤ ਬਲੀ ਬਕ, ਪੂਤ ਨਾ ਜਾ ਥਨ ਜਾਹੇ ਜਾਏ ਗਹੀ ਹੈ, ਪੂਤ ਨਾ ਜਾ ਥਨ ਜਾਏ ਗਹੀ ਹੈ, ਅਸਤਨਾ ਤੋਂ ਫੜ ਕੇ ਪ੍ਰਾਣ ਖਿੱਚਦੇ ਜਿਸਨੇ ਪੂਤਨਾ ਦੇ, ਜਾਹੇ ਮਰਿਓ ਅਗ ਦੈਤ ਬਲੀ ਬਕ, ਪੂਤ ਨਾ ਜਾ ਥਨ ਜਾਹੇ ਗਹੀ ਜਾਏ ਗਹੀ ਹੈ, ਤਾ ਮਰੀਏ ਛਲ ਕਹਿ ਕੇ ਦੋ ਸੰਗ, ਕੀ ਕਹਿ ਬਲ ਕੇ ਇਹ ਬਾਤ ਸਹੀ ਹੈ, ਕੰਸ ਬਾਚ ਕੇਸੀ ਸੋ ਸਵਈਆ, ਮਨ ਤੋ ਮਿਲ ਕੇ ਨਿਰਪ ਸੋਰੇ ਗਯੋ, ਮਨ ਤੋ ਮਿਲ ਕੇ ਨਿਰਪ ਸੋ ਗ੍ਰਹਿ ਗਯੋ, ਤਬ ਕੰਸ ਬਲੀ ਇੱਕ ਦੈਤ ਬੁਲਾਇਓ, ਮਨ ਤੋ ਮਿਲ ਕੇ ਨਿਰਪ ਸੋ ਗ੍ਰਹਿ ਗਯੋ, ਤਬ ਕੰਸ ਬਲੀ ਇੱਕ ਦੈਤ ਬੁਲਾਇਓ, ਮਾਰੋ ਜਾਏ ਕਹਿਓ ਜਸੁਦਾ ਸੁਤ, ਪੈ ਕਹਿ ਕਹਿ ਇਹ ਭਾਂਤ ਪਠਾਇਓ, ਪਾਛੇ ਤੇ ਪੈ ਭਗਨੀ ਭਗਨੀ ਪਤ, ਡਰ ਜੰਜੀਰਨ ਧਾਮ ਰਖਾਇਓ, ਸੰਗ ਚੰਡੂਰ ਕਹਿਓ ਇਹ ਭੇਦ, ਤਬੈ ਕੁਬਲਿਆ ਗਿਰ ਬੋਲ ਪਠਾਇਓ, ਕੁਬਲਿਆ ਗਿਰ ਕੱਠਾ ਹੀ ਪਾਠ ਹੈ ਜੀ, ਤਬੈ ਕੁਬਲਿਆ ਗਿਰ ਬੈ ਬੋਲ ਪਠਾਇਓ, ਕੰਸ ਬਾਚ ਅਕਰੂਰ ਸੋ ਸਵਈਆ, ਭਾਖ ਕਹੀ ਸੰਗ ਪ੍ਰਿਤਨ ਸੋ, ਇੱਕ ਖੇਲਨ ਕੋ ਰੰਗ ਭੂਮ ਬਣਈਐ, ਸੰਗ ਚੰਡੂਰ ਕਹਿਓ ਮੁਸਤੇ, ਦਰਵਾਜੇ ਵਿਖੇ ਗਜ ਕੋ ਥਿਰ ਕਹੀਐ, ਮੁਸਤ ਕੇ ਤਾਂ ਨਹੀਂ ਪਾਠ ਹੈ ਤੁਹਾਡੇ ਜੀ, ਮੁਸਤ ਕੇ ਸੰਗ ਚੰਡੂਰ ਕਹਿਓ ਮੁਸਤ ਕੇ, ਦਰਵਾਜੇ ਵਿਖੇ ਗਜ ਕੋ ਥਿਰ ਕਹੀਐ, ਮੁਸਤ ਅੱਡ ਕੇ ਅੱਡ, ਸੰਗ ਚੰਡੂਰ ਕਹਿਓ ਮੁਸਤ ਕੇ, ਦਰਵਾਜੇ ਵਿਖੇ ਗਜ ਕੋ ਥਿਰ ਕਹੀਐ, ਬੋਲ ਕਰੂਰ ਕਹੀ ਹਮਰੋ ਰਥ, ਲੈ ਕਰ ਅਨੰਦਪੁਰੀ ਮਹਿ ਜਈਐ, ਜਗ ਅਵੈ ਹਮਰੇ ਗ੍ਰਹਿ ਹੈ, ਇਹ ਭਾਤਨ ਕੋ ਕਰ ਕਹਿ ਹਰ ਲਈਐ, ਇਹ ਭਾਤਨ ਕੋ ਕਰ ਕਹਿ ਹਰ ਲਈਐ, ਸਵਈਆ ਜਾਹੇ ਕਹਿਓ ਅਕਰੂਰ ਹੈ ਕੋ,
ਬ੍ਰਿਜ ਕੇ ਪੁਰ ਮੈਂ ਅਤ ਕੋਪ ਹੈ ਸਿਉਤਾ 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 ਨਹੀਂ ਕਰਨਾ ਪਾਠ ਸਿਉਤਾ ਤਿਸ ਦੇ ਤਾਈ ਜਗ ਅਭੇ ਹਮਰੇ ਗ੍ਰਹਿ ਹੈ ਵਿਜਵਾਏ ਕਲਿਆ ਵਹ ਵਾਕ ਹੈ ਯੋਤਾ ਯੋਤਾ ਇਸ ਇਸ ਤਰ੍ਹਾਂ ਉਹਨੂੰ ਖੁਸ਼ ਕਰਕੇ ਲਿਆ ਕ੍ਰਿਸ਼ਨ ਨੂੰ ਕਹਿਣ ਲੱਗੇ ਅਕਰੂਰ ਨੂੰ ਕਹਿੰਦੇ ਤਾ ਛਬ ਕੋ ਜਸ ਉੱਚ ਮਹਾ ਉਪਜੋ ਕਬ ਕੇ ਮਨ ਮੈਂ ਇਹ ਬਿਉਤਾ ਬਿਉਤਾ ਇਕੱਠਾ ਪਾਠ ਹੈ ਜੀ ਇਸ ਬਿਉਤ ਨਾਲ ਜੋ ਬਨ ਬੀਜ ਹਰੇ ਮ੍ਰਿਤ ਕੇ ਸੋ ਪਠਿਓ ਮ੍ਰਿਗਵਾ ਕਹਿ ਕੇ ਹਰ ਨਿਉਤਾ ਹਾਂ ਨਿਉਤਾ ਵੀ ਇਕੱਠਾ ਨਿਉਂਦੇ ਦਾ ਨਾਮ ਕਬਿਓ ਬਾਚ ਦੋਹਰਾ ਮ੍ਰਿਪ ਭੇਜਿਓ ਅਕਰੂਰ ਕਹੋ ਹਰ ਮਾਰਨ ਤੇ ਘਾਤ ਹਰ ਮਾਰਨ ਕੇ ਘਾਤ ਅਬ ਬਦ ਕੇਸੀ ਕੀ ਕਥਾ ਭਈ ਕਹੋ ਸੋਈ ਬਾਤ ਸਵਈਆ ਪ੍ਰਾਤ ਚਲਿਓ ਤਹਿ ਕੋ ਅਠ ਸੋ ਰਿਪ ਹੋਇ ਹੈ ਦੀਰਘ ਪੈ ਤਹਿ ਆਇਓ ਦੇਖਤ ਜਾਹੇ ਨ ਦੇਸ ਡਰਿਓ ਦੇਖਤ ਜਾਹੇ ਦਨੇਸ਼ ਡਰਿਓ ਮਗਵਾ ਜਿਹ ਦੇਖਤ ਹੀ ਡਰ ਪਾਇਓ ਗੁਆਰ ਡਰੇ ਤੇ ਦੇਖਤ ਹੀ ਹਰ ਪਾਇਨ ਉਪਰ ਸੀਸ ਝੁਕਾਇਓ ਧੀਰ ਪਇਓ ਜਦ ਰਾਇ ਤਬੈ ਤੇ ਸੋ ਕੁਪ ਕੈਰਨ ਦੁੰਦ ਮਚਾਇਓ ਕੋਪ ਪਰਿਓ ਰਿਪ ਕੋਪ ਪਇਓ ਰਿਪ ਕੇ ਮਨ ਮੈਂ ਤਬ ਪਾਉ ਕੀ ਕਾਨ ਕੋ ਚੋਟ ਚਲਾਈ ਦੀਨ ਨ ਲਾਗਨ ਸਿਆਨ ਸਿਆਮ ਤਨ ਸੋ ਭਲੀ ਬਿਦ ਸੋ ਜਦ ਰਾਇ ਬਚਾਈ ਫਿਰ ਗਹਿਓ ਸੋ ਉਪਾਇਨ ਤੇ ਕਰਮੋ ਨ ਰਹਿਓ ਸੋ ਦਇਓ ਹੈ ਬਗਾਈ ਜੋ ਲਰ ਕਾ ਬਟ ਫੈਂਕਤ ਹੈ ਕਿਮ ਚਾਰ ਸਹਿਬੈ ਜਿਉ ਲਰ ਕਾ ਬਟ ਫੈਂਕਤ ਹੈ ਤਿਮ ਚਾਰ ਸਹਿ ਪੈਗ ਪਰਿਓ ਸੁਭ ਜਾਈ ਸਵਈਆ ਫਿਰ ਸੰਭਾਰ ਤਬੈ ਬਲ ਬਾਰ ਬਲ ਬਾਰ ਫਿਰ ਸੰਭਾਰ ਤਵੈ ਬਲ ਬਾਰਿਪ ਉਹ ਬਾਰਿਪ ਉਹ ਦੁਸ਼ਮਣ ਰਾਕਸ਼ੀ ਜਿਹੜਾ ਫਿਰ ਬਲ ਸੰਭਾਲ ਕਰਕੇ ਕੀ ਕਰਦਾ ਤੁੰਡ ਪਸਾਰ ਹਰ ਉੱਪਰ ਧਾਇਓ ਮੂੰਹ ਅੱਡ ਕੇ ਆਇਆ ਪਤੁੰਡ ਵੱਖਰਾ ਛੁਪਿਆ ਵਾਰ ਵੱਖਰਾ ਨਾ ਜੀ ਵਾਰ ਵਾਰ ਪਤੁੰਡ ਲਿਖਿਆ ਤੁਹਾਡੇ ਵੀਰ ਫਿਰ ਸੰਭਾਰ ਤਵੈ ਬਲ ਵਾ ਰਿਪ ਬਲ ਅੱਡ ਵਾਰ ਅੱਡ ਰਿਪ ਅੱਡ ਉਹ ਦੁਸ਼ਮਣ ਫਿਰ ਬਲ ਸੰਭਾਲ ਕੇ ਆਪਣਾ ਤੁੰਡ ਪਸਾਰ ਮੂੰਹ ਅੱਡ ਕੇ ਹਰ ਉੱਪਰ ਧਾਇਓ ਲੋਚਨ ਕਾਢ ਬੜੇ ਲੋਚਨ ਕਾਢ ਬੜੇ ਦਰਬਾਰ ਦਰਵਾਨ ਲੋਚਨ ਕਾਢ ਬੜੇ ਦਰਬਾਰ ਕਿਦੋ ਜਿਨ ਤੈ ਨਬ ਲੋਕ ਡਰਾਇਓ ਸ਼ਾਮ ਦਇਓ ਤੇ ਕੇ ਮੁਖ ਮੈਂ ਕਰ ਤਾ ਛਬ ਕੋ ਮਨ ਮੈਂ ਜਸ ਪਾਇਓ ਕਾਨ ਕੋ ਹੈ ਕਰ ਕਾਲ ਮਨੋ ਤਨ ਕੇ ਸੀ ਤੇ ਪ੍ਰਾਨ ਤਨ ਕੇ ਸੀ ਤੇ ਪ੍ਰਾਨ ਨਿਕਾਸਨ ਆਇਓ ਕਾਨ ਕੋ ਹੈ ਕਰ ਕਾਲ ਮਨੋ ਤਨ ਕੇ ਸੀ ਤੇ ਪ੍ਰਾਨ ਨਿਕਾਸਨ ਆਇਓ ਤਿਨ ਬਾਹ ਕਟੀ ਹਰ ਦੰਤਨ ਸੋ ਤੇ ਕੇ ਸਭ ਦਾਤ ਤਬੈ ਝਰ ਗੇ ਜੋ ਆਏ ਮਨੋਰਥ ਕੈ ਮਨ ਮੈਂ ਸਭ ਔਰਨ ਕੀ ਸੋ ਹੈ ਗਰ ਗੇ ਸਮ ਔਰਨ ਕੀ ਸੋ ਹੈ ਗਰ ਗੇ ਤਬ ਹੀ ਸੋ ਜੂਜ ਪਰੋਚਿਤ ਪੈ
ਨਾ ਸੋ ਫਿਰ ਕਹਿ ਆਪਣੇ ਘਰ ਗੇ ਅਬ ਕਾਨਰ ਕੇ ਕਰ ਲਾਗਤ ਹੀ ਮਰ ਗਯੋ ਵਹਿ ਪਾਪ ਸਬੈ ਹਰ ਗੇ। ਸਵਈਆ ਰਾਵਣ ਜਾ ਬਿਦ ਰਾਮ ਮਰਿਓ ਬਿਦ ਜੋ ਕਰ ਕੈ ਨਰਕਾਸੁਰ ਮਾਰਿਓ ਨਰਕਾਸੁਰ ਪਾਠ ਕਰ ਬਿਦ ਜੋ ਕਰ ਕੈ ਨਰਕਾਸੁਰ ਮਾਰਿਓ ਜੋ ਪ੍ਰਹਿਲਾਦ ਕੇ ਰਚਨ ਕੋ ਹਰ ਨਾਕਸ ਮਾਰ ਡਰਿਓ ਨਾ ਉਬਾਰਿਓ ਜੋ ਮਦ ਕੈਟ ਮਾਰੈ ਕਰ ਚੱਕਰ ਲੈ ਭਾਵ ਕਲੀਲ ਲਈ ਡਰ ਟਾਰਿਓ ਜੋ ਹਰ ਸੰਤਨ ਰਾਖਨ ਕੋ ਕਰਕੇ ਆਪਣੋ ਬਲ ਦੈਤ ਪਛਾਰਿਓ। ਸਵਈਆ ਮਾਰ ਬਡੇ ਰਿਪ ਕੋ ਹਰ ਜੋ ਸੰਗ ਗਊਨ ਲੈ ਸੋ ਗਏ ਬਨ ਮੈਂ ਮਨ ਸੋਕ ਸਬੈ ਹਰ ਕੇ ਸਭ ਹੀ ਹਰ ਕੈ ਸਭ ਹੀ ਕੱਕਾ ਮੁਕਤ ਹੀ ਹੈ ਜੀ। ਹਾਂ ਕੱਕੇ ਨੂੰ ਦਲਾਈਆਂ ਲਾ ਦਿਓ ਜੀ। ਮਨ ਸੋ ਮਨ ਸੋਕ ਸਭੈ ਹਰ ਕੈ ਸਭ ਹੀ ਅਤ ਕੈ ਫੁਨ ਆਨੰਦ ਪੈ ਤਨ ਮੈਂ ਹੁਣ ਤਾ ਛਬ ਕੀ ਅਤ ਹੀ ਉਪਮਾ ਉਪਜੀ ਕਬ ਸਿਆਮ ਕੇ ਓ ਮਨ ਮੈਂ ਜਿਮ ਸਿੰਘ ਬਡੋ ਮ੍ਰਿਗ ਜਾਨ ਬਦਿਓ ਛਲ ਸੋ ਮ੍ਰਿਗ ਵਾ ਕੇ ਮਨੋ ਗਨ ਮੈਂ ਇਤ ਸ੍ਰੀ ਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਕੇਸੀ ਵਧ ਹੈ ਧਿਆਏ ਸਮਾਪਤ ਮਸਤ ਸੁਭ ਮਸਤ ਅਥ ਨਾਰਦ ਜੋ ਕ੍ਰਿਸ਼ਨ ਪਹਿ ਆਏ ਅੜਿਲ ਤਬ ਨਾਰਦ ਚੱਲ ਗਯੋ ਨਿਕਟ ਭਟ ਕਿਸਨ ਕੇ ਕਰੀ ਉਧਰ ਅੜਿਲ ਦੀ ਚਾਲ ਹੈ ਖਾਲਸਾ ਜੀ। ਤਬ ਨਾਰਦ ਚੱਲ ਗਯੋ ਨਿਕਟ ਭਟ ਕਿਸਨ ਕੇ ਕਰੀ ਉਧਰ ਪੂਰਨ ਮਨੋ ਹਿਤ ਰਿਸਨ ਕੇ ਕਿਸਨ ਕੇ ਰਿਸਨ ਛਪੇ ਜੀ ਤਿਸਨ ਤੱਤਾ ਬਣਾ ਰਹੇ ਜੀ ਰਾਰੇ ਤੋਂ ਕਰੀ ਉਧਰ ਪੂਰਨ ਮਨੋਹਿਤ ਤਿਸਨ ਕੇ ਹੈ ਜੀ। ਅੱਛਾ ਜੀ ਚਲੋ ਰਹੋ ਮੁਨੀ ਸਿਰ ਨਿਆਏ ਸ਼ਾਮ ਤਰ ਪਗਨ ਕੇ ਹੋ ਮਨ ਵਿਚਾਰ ਕਹੇ ਉਸੇ ਆਪ ਮਹਾ ਸੰਗ ਲਗਨ ਕੇ ਮੋਨ ਨਾਰਦ ਜੂ ਬਾਚ ਕਾਨ ਸੋ ਕਾਨ ਜੂ ਸੋ ਸਵਈਆ ਅਕਰੂਰ ਕੇ ਅਗਰ ਹੀ ਜਾ ਹਰ ਸੋ ਮੁਨ ਪਾਪਰ ਕਹਿ ਹੈ ਬਾਤ ਸੁਣਾਈ ਰੀਜ ਰਹਿਓ ਆਪਣੇ ਮਨ ਮੈਂ ਸੁਨ ਹਾਰ ਕੈ ਸੁੰਦਰ ਸੋ ਨਿਹਾਰ ਕੈ ਸੁੰਦਰ ਰੂਪ ਘਨਾਈ ਸੁਨ ਬਖਰਾ ਛਪਿਆ ਜੀ ਨਾਨੀ ਸੋ ਨਿਹਾਰ ਕੈ ਸੋ ਅੱਡ ਕਰ ਲਓ ਜੀ ਨਿਹਾਰ ਕੈ ਸੋ ਨਿਹਾਰ ਕੈ ਸੁੰਦਰ ਰੂਪ ਘਨਾਈ ਵੀਰ ਬਡੋ ਰਨ ਬੀਚ ਬਦੋ ਤੁਮ ਐਸੇ ਕਹਿਓ ਅਤ ਹੀ ਛਬ ਪਾਈ ਆਯੋ ਹੋ ਹੋ ਸੋ ਘਨੇਰ ਪਕੇਰ ਆਯੋ ਹੋ ਹੋ ਹਾਹਾ ਉੜੇ ਨੌਕੜ ਹੋ ਆਯੋ ਹੋ ਹੋ ਸੋ ਘਨੇਰ ਪਕੇਰ ਸ਼ਿਕਾਰ ਕੀ ਭਾਂਤ ਬਦੋ ਤਿਨ ਜਾਈ ਬਦੋ ਤਿਨ ਜਾਈ ਸ਼ਿਕਾਰ ਕੀ ਭਾਂਤ ਬਦੋ ਤਿਨ ਜਾਈ ਸਵਈਆ ਤਬ ਹੋ ਉਪਮਾ ਤੁਮਰੀ ਕਰ ਹੋ ਕੁਬਲੀਆ ਗਿਰ ਕੁਬਲੀਆ ਗਿਰ ਕੋ ਤੁਮ ਜੋ ਹਰ ਮਰ ਮਰ ਹੋ ਕੁਬਲੀਆ ਗਿਰ ਅੱਗੇ ਆ ਚੁੱਕਿਆ ਜੀ ਹਾਥੀ ਦਾ ਨਾਮ ਹੈ ਮੁਸਤਕ ਬਲ ਸਾਧ ਚੰਡੂਰੈ ਹੈ ਸੋ ਮੁਸਤਕ ਬਲ ਸਾਥ ਚੰਡੂਰੈ ਸੋ ਹਰ ਸਾਥ ਜੀ ਹਾਂਜੀ ਸਾਥ ਕ ਸਾਧ ਮੁਸਤਕ ਬਲ ਮੁਸਤਕ ਬਲ ਸਾਥ ਸਾਥ ਹਾਂਜੀ ਸਾਥ ਹੈ ਸਾਧ ਨਹੀਂ ਜੀ ਸਾਥ
ਮੁਸਤਕ ਬਲ ਸਾਥ ਚੰਦੂਰ ਹੈ ਸੋ ਰੰਗ ਭੂਮ ਵਿਖੇ ਬਦ ਜੋ ਕਰ ਹੋ ਫਿਰ ਕੰਸ ਬੜੇ ਆਪਣੇ ਰਿਪ ਕੋ ਗਹ ਕੇਸ ਤੇ ਪ੍ਰਾਨਨ ਕੋ ਹਰ ਹੋ ਰਿਪ ਮਾਰ ਕਨੇ ਬਨ ਆਸੁਰ ਕੋ ਕਰ ਕਾਟ ਸਭੈ ਧਰ ਪੈ ਡਰ ਹੋ ਦੋਹਰਾ ਇਹ ਕਿਹ ਨਾਰਦ ਕਿਸਨ ਸੋ ਵਿਦਾ ਪਇਓ ਮਨ ਮਾਹੀ ਸਭ ਦਿਨ ਕੰਸਹਿ ਕੇ ਕਹਿਓ ਮ੍ਰਿਤ ਕੇ ਫੁਨ ਨਿਜ ਕਾਹੀ ਇਤ ਸ੍ਰੀ ਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਮੁਨ ਨਾਰਦ ਜੋ ਕਿਸਨ ਜੂ ਕੋ ਸਭ ਵੇਦ ਦੇ ਫਿਰ ਵਿਦਿਆ ਭਏ ਧਿਆਏ ਸਮਾਪਤ ਮਸਤ ਸੁਭ ਮਸਤ ਵਿਦਿਆ ਭਏ ਨੀ ਕਹਿੰਦਾ ਵਿਦਿਆ ਭਏ ਅਤ ਵਿਦਿਆ ਭਏ ਵਿਦਿਆ ਰੂਪ ਨੀ ਧਾਰਿਆ ਉਹਨਾਂ ਨੇ ਵਿਦਿਆ ਹੋਏ ਅਤ ਵਿਸਵਾਸੁਰ ਦੈਂਤ ਜੁਧ ਦੋਹਰਾ ਅਤ ਵਿਸਵਾਸੁਰ ਦੈਂਤ ਜੁਧ ਦੋਹਰਾ ਖੇਲਤ ਗਵਾਰਨ ਸੋ ਕਿਸਨ ਆਦ ਨਿਰੰਜਨ ਸੋਏ ਹੋਏ ਮੇਡਾ ਤਸਕਰ ਕੋਉ ਕੋਉ ਪਹਿਰੂਆ ਹੋਏ ਸਵਈਆ ਕੇਸਵ ਜੂ ਸੰਗ ਗਵਾਰਨ ਕੇ ਬ੍ਰਿਜ ਭੂਮ ਵਿਖੈ ਸੁਭ ਖੇਲ ਮਚਾਇਓ ਗਵਾਰਨ ਦੇਖ ਤਵੈ ਦਿਸਵਾਸੁਰ ਹੋਇ ਚੁਰਵਾ ਤਿਨ ਪੱਛਣ ਆਇਓ ਗਵਾਰ ਹਰੇ ਹਰ ਕੇ ਬਹੁਤੇ ਤੇ ਕੋ ਫਿਰ ਕਹਿ ਹਰ ਜੂ ਲਖ ਪਾਇਓ ਧਾਏ ਕਹਿ ਤਾਹੀ ਕੀ ਗਰੀਬ ਗਹੀ ਬਲ ਸੋ ਧਰਨੀ ਪਰ ਮਾਰ ਗਰਾਇਓ ਦੋਹਰਾ ਵਿਸਵਾਸੁਰ ਕੋ ਮਾਰ ਕੈ ਕਰ ਸਾਧਨ ਕੇ ਕਾਮ ਹਲੀ ਸੰਗ ਸਭ ਗੁਆਰ ਲੈ ਆਏ ਨਿਸਕੋ ਧਾਮ ਇਤ ਸ੍ਰੀ ਚਿੱਤਰ ਨਾਟਕ ਕ੍ਰਿਸ਼ਨਾ ਅਵਤਾਰੇ ਗ੍ਰੰਥੇ ਪਾਠ ਹੈ ਜੀ ਵਿਚਾਲੇ ਇਤ ਸ੍ਰੀ ਵਿਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਵਿਸਵਾਸੁਰ ਦੈਂਤ ਵਧੈ ਧਿਆਏ ਸਮਾਪਤ ਇਤ ਸ੍ਰੀ ਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਵਿਸਵਾਸੁਰ ਦੈਂਤ ਵਧੈ ਧਿਆਏ ਸਮਾਪਤ ਅਥ ਹਰ ਕੋ ਕਰੂਰ ਮਤਨਾ ਕੋ ਲਜੈਬੋ ਅਥ ਲੈ ਜੈ ਹਰ ਕੋ ਅਕਰੂਰ ਮਥੁਰਾ ਕੋ ਲੈ ਜੈਬੋ ਸਵਈਆ ਰਿਪ ਕੋ ਹਰ ਮਾਰ ਗਏ ਜਬ ਹੀ ਅਕਰੂਰ ਕੇਦੋ ਚੱਲ ਕਹਿ ਤੇ ਆਇਓ ਸ਼ਿਆਮ ਕੋ ਦੁਖ ਸ਼ਿਆਮ ਕੋ ਦੇਖ ਪ੍ਰਣਾਮ ਕਰਿਓ ਆਪਣੇ ਮਨ ਮੈਂ ਅਤਿ ਹੀ ਸੁਖ ਪਾਇਓ ਕੰਸ ਕਹੀ ਸੋ ਕਹਿ ਬੇਨਤੀ ਜੁਦਰਾਪਨ ਜੁਦਰਾ ਨਹੀਂ ਕਹਿਣਾ ਜਾਦੁਰਾ ਜਾਦੁਰਾ ਜਦਰਾ ਆਪਣੇ ਹਿਤ ਸਾਥ ਰਜਾਇਓ ਰਜਾਇਓ ਅੰਕਸ ਸੋ ਗਾਜ ਜਿਉ ਫਿਰੀਐ ਹਰ ਕੋ ਤਿਮ ਬਾਤਨ ਤੇ ਹਿਰ ਲਿਆਇਓ ਸੁਨ ਕੈ ਬਤੀਆ ਤੇ ਕੀ ਹਰ ਜੋ ਪਿਤ ਧਾਮ ਗਏ ਇਹ ਬਾਤ ਸੁਣਾਈ ਮੋਹੇ ਅਭੈ ਕਰੂਰ ਕੇ ਹਾਥ ਬੁਲਾਏ ਪਠਿਓ ਮਥ ਰਾਹੂ ਕੇ ਰਾਈ ਪੇਖਤ ਹੀ ਤੇ ਮੂਰਤ ਨੰਦ ਕਹੀ ਤੁਮਰੇ ਤਨ ਤੈ ਤਨ ਹੈ ਕੁਸਰਾਈ ਕਾਹੇ ਕੀ ਹੈ ਕੁਸਰਾਤ ਕਹਿਓ ਇਹ ਭਾਂਤ ਬੁਲਿਓ ਮੁਸਲੀ ਧਰ ਪਾਈ ਅਥ ਮਥੁਰਾ ਮੈਂ ਹਰ ਕੋ ਆਗਮ ਸਵਈਆ ਸੁਨ ਕੈ ਬਤੀਆ ਸੰਗ ਗੁਆਰਨ ਲੈ ਵਿਜ ਰਾਜ ਚਲਿਓ ਮਥੁਰਾ ਕੋ ਤਬੈ ਬੱਕਰੇ ਅਤ ਲੈ ਪੁਨ ਛੀਰ ਕਨੋ ਧਰ ਕੈ ਮੁਸਲੀ ਧਰ ਸ਼ਿਆਮ ਅੱਗੈ ਤੇਹ ਦੇਖਤ ਹੀ ਸੁਖ ਹੋਤ ਕਨੋ ਤਨ ਕੋ ਜਿਹ ਦੇਖਤ ਪਾਪ ਭਗੈ ਮਨੋ ਗੁਆਰਨ ਕੋ ਬਨ ਸੁੰਦਰ ਮੈਂ ਸਮ ਕੇਹਰ ਕੀ ਜਦ ਰਾਏ ਲਗੈ
ਦੋਹਰਾ ਮਥੁਰਾ ਕੇ ਹਰ ਜਾਨਕੀ ਸੁਣੀ ਜਸੋਦਾ ਬਾਤ ਤਬੈ ਲਗੀ ਤਬੈ ਲਗੀ ਰੋਦਨ ਕਰਨ ਤਬੈ ਲਗੀ ਰੋਦਨ ਕਰਨ ਭੁੱਲ ਗਈ ਸੁਧ ਸਾਤ ਸਵਈਆ ਰੋਬਨ ਲਾਗ ਜਬੈ ਸਸ ਰੋਬਨ ਲਾਗ ਜਬੈ ਜਸੁਦਾ ਆਪਣੇ ਮੁਖ ਤੇ ਭਾਂਤ ਸੋ ਭਾਖੈ ਕੋ ਹੈ ਤੂੰ ਹਮਰੋ ਬ੍ਰਿਜ ਮੈਂ ਚਲਤੇ ਹਰ ਕੋ ਬ੍ਰਿਜ ਮੈਂ ਫਿਰ ਰਾਖੈ ਐਸੋ ਕੋ ਢੀਠ ਕਰੈ ਜੀ ਮੋ ਰਿਪ ਸਮ ਹੈ ਜਾ ਬਤੀਆ ਇਹ ਭਾਖੈ ਸੋਕ ਭਰੀ ਮੁਰ ਜਾਏ ਗਿਰੀ ਧਰਨੀ ਪਰ ਮੋ ਸੋ ਬਤੀਆ ਨਹਿ ਭਾਖੈ ਧਰਨੀ ਪਰ ਸੋ ਬਤੀਆ ਨਹਿ ਭਾਖੈ ਧਰਨੀ ਪਰ ਸੋ ਬਤੀਆ ਨਹਿ ਭਾਖੈ ਸਵਈਆ ਬਾਰਹਿ ਮਾਸ ਰਖਿਓ ਦਰੈ ਮਹਿ ਤੇਰਹਿ ਮਾਸ ਭਏ ਜੋ ਜਈਐ ਜਈਆ ਜਈਆ ਪਾਲ ਬਡੋ ਜੋ ਕਰਿਓ ਤਬ ਹੀ ਹਰ ਕੋ ਸੁਨ ਮੈਂ ਮੁਸਲੀ ਧਰ ਭਈਆ ਤਾਹੀ ਕੇ ਕਾਜ ਕਿਦੋ ਨ੍ਰਿਪਵਾ ਬਸ ਦੇਵ ਕੋ ਕੈਸੋ ਤੋ ਬੋਲ ਪਠਈਆ ਪੈ ਹਮਰੇ ਪਟ ਭਾਗ ਘਟ ਭਾਗਨ ਕੇ ਕਰ ਪੀਤਰ ਪੈ ਨਹੀਂ ਸ਼ਾਮ ਰਹੀਆ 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 ਦੋਹਰਾ ਰਥ ਉੱਪਰ ਮਹਾਰਾਜ ਮਹਾਰਾਜ ਗੇ ਅੱਡ ਕਰਨਾ ਜੀ ਰਥ ਚੜ ਕੇ ਤਜ ਗ੍ਰਹਿ ਰਥ ਪਾਠ ਹੈ ਇੱਥੇ ਅੱਛਾ ਗੋਪਨ ਕਥਾ ਬਿਰਲਾਪ ਕੀ ਭਈ ਸੰਤ ਸੁਣ ਲੇ ਸਵਈਆ ਜਬ ਹੀ ਚੱਲ ਬੇ ਕੀ ਸੁਣੀ ਬਤੀਆ ਤਬ ਗੁਆਰਨ ਨੈਣ ਤੇ ਨੀਰ ਟਰਿਓ ਗਿਣਤੀ ਤਿੰਨ ਕੇ ਮਨ ਬੀਚ ਪਾਈ ਮਨ ਕੋ ਸਭ ਆਨੰਦ ਦੂਰ ਕਰਿਓ ਜਿਤਨੋ ਤਿੰਨ ਮੈ ਰਸ ਜੋਬਨ ਥੋ ਦੁੱਖ ਕੀ ਸੋਈ ਇੰਦਨ ਮਾਹੇ ਜਰਿਓ ਤਿੰਨ ਤੇ ਨਹੀਂ ਬੋਲੇ ਓ ਜਾਤ ਕਛੋ ਮਨ ਕਾਨ ਕੀ ਪ੍ਰੀਤ ਕੋ ਸੰਗ ਜਰਿਓ ਪ੍ਰੀਤ ਕੇ ਸੰਗ ਜਰਿਓ ਕੋ ਨੀ ਹੈ ਜੀ ਪ੍ਰੀਤ ਕੇ ਸੰਗ ਜਰਿਓ ਸਵਈਆ ਜਾ ਸੰਗ ਗਾਵਤ ਥੀ ਮਿਲ ਗੀਤ ਕਰੈ ਮਿਲ ਕੈ ਜਿਹ ਸੰਗ ਅਖਾਰੇ ਜਾਹਿਤ ਲੋਗਨ ਹਾਸ ਸਹਿਓ ਤਿਹ ਸੰਗ ਫਿਰੈ ਨਿਹ ਸੰਕ ਵਿਚਾਰੇ ਜਾ ਹਮਰੋ ਅਤ ਹੀ ਹਿਤ ਕੈ ਲਰ ਆਪ ਬਲੀ ਤਿੰਨ ਦੈਤ ਪਛਾਰੇ ਸੋ ਤਜ ਕੈ ਬ੍ਰਿਜ ਮੰਡਲ ਕੋ ਸਜਨੀ ਮਥੁਰਾਹੂ ਕੀ ਔਰ ਪਧਾਰੇ ਸਵਈਆ ਜਾਹੀ ਕੇ ਸੰਗ ਸੁਨੋ ਸਜਨੀ ਹਮਰੋ ਜਮਨਾ ਤਟ ਨੇਹੋ ਪਯੋ ਹੈ ਤਾਹੀ ਕੇ ਬੀਚ ਰਹਿਓ ਗੱਡ ਕੈ ਤਿਹ ਤੇ ਨਹੀਂ ਛੂਟਨ ਨੈਕ ਗਯੋ ਹੈ ਤਾ ਚੱਲ ਬੇਕੀ ਸੁਣੀ ਬਤੀਆ ਅਤ ਹੀ ਮਨ ਪੀਤਰ ਸੋਕ ਛਯੋ ਹੈ ਸੋ ਸੁਣੀਐ ਸਜਨੀ ਹਮ ਕੋ ਤਜ ਕੈ ਬ੍ਰਿਜ ਕੋ ਮਥੁਰਾ ਕੋ ਗਯੋ ਹੈ ਅਤੇ ਦੋ ਬਿਸਰਾਮ ਹੈ ਜੀ ਇਸ ਦੇ ਸੋ ਸੁਣੀਐ ਸਜਨੀ ਹਮ ਕੋ ਤਜ ਕੈ ਬ੍ਰਿਜ ਕੋ ਮਥੁਰਾ ਕੋ ਗਯੋ ਹੈ ਹਮ ਕੋ ਦੇ ਬਿਸਰਾਮ ਹੋਣੇ ਦੋ ਬਿਸਰਾਮ ਹੋਣਗੇ ਜੀ ਸੋ ਸੁਣੀਐ ਸਜਨੀ ਹਮ ਕੋ ਤਜ ਕੈ ਬ੍ਰਿਜ ਕੋ ਮਥੁਰਾ ਕੋ ਗਯੋ ਹੈ ਅਤ ਹੀ ਹਿਤ ਸੋ ਸੰਗ ਖੇਲਤ ਜਾ ਕਬ ਸ਼ਾਮ ਕਹੈ ਅਤ ਸੁੰਦਰ ਕਾਮਨ ਰਾਸ ਕੇ ਪੀਤਰ ਜੋ ਲਸ ਕੈ ਰੁਤ ਸਾਵਨ ਕੀ ਚਮਕੈ ਜਿਮ ਦਾਮਨ ਚੰਦ ਮੁਖੀ ਤਨ ਕੰਚਨ ਸੇ ਬ੍ਰਿਗ ਕੰਜ ਪ੍ਰਵਾਸੋ ਚਲੈ ਗਜ ਗਾਮਨ
ਤਿਆਗ ਤਿਨੈ ਮਥੁਰਾ ਕੋ ਚਲਿਓ। ਜਦ ਰਾਏ ਸੁਨੋ ਸਜਨੀ ਅਬ ਧਾਮਨ ਕੰਜ ਮੁਖੀ ਤਨ ਕੰਚਨ ਸੇ, ਬਿਰਲਾਪ ਕਰੈ ਹਰ ਸੋਹਿਤ ਲਾਈ। ਸੋਕ ਭਇਓ ਤਿਨ ਕੇ ਮਨ ਬੀਚ, ਅਸੋਕ ਗਇਓ ਤਿਨ ਹੂ ਤੇ ਨਸਾਈ। ਪਾਖਤ ਹੈ ਇਹ ਭਾਂਤ ਸੁਨੋ, ਸਜਨੀ ਹਮ ਤਿਆਗ ਗਇਓ ਹੈ ਕਨਾਈ। ਆਪ ਗਏ ਮਥੁਰਾਪੁਰ ਮੈਂ, ਜਦ ਰਾਏ ਨ ਜਾਣਤ ਪੀਰ ਪਰਾਈ। ਅੰਗ ਬਿਖੈ ਸਜ ਕੈ ਭਗਵੋ ਪਟ, ਭਗਵੇਂ ਪਟ ਭਗਵੇਂ ਲਾਮਾ ਨਾ ਜੀ, ਹਾਂ ਲਾਮ ਹੈ ਜੀ, ਥੋੜਾ ਲੱਗੇ। ਅੰਗ ਬਿਖੈ ਸਜ ਕੈ ਭਗਵੇਂ ਪਟ, ਹੱਥਨ ਮੈਂ ਚਿਪੀਆ ਹਮ ਲੈ ਹੈ। ਸੀਸ ਧਰੈ ਗੀ ਜਟਾ ਆਪਣੇ, ਹਰ ਮੂਰਤ ਪਿੱਛ ਕਉ ਮਾਂਗ ਅਗਾਏ ਹੈ। ਸ਼ਿਆਮ ਚਲੇ ਜੇ ਠੌਰ ਵਿਖੇ, ਹਮ ਹੂੰ ਤੇ ਠੌਰ ਵਿਖੇ ਚਲ ਜਾਏ ਹੈ। ਤਿਆਗ ਕਹੋ ਹਮ ਧਾਮਨ ਕੋ, ਸਭ ਹੀ ਮਿਲ ਕੇ ਹਮ ਜੋਗਨ ਹੋਏ ਹੈ। ਬੋਲਤ ਗਵਾਰਨ ਆਪਸ ਮੈਂ, ਸੁਣੀਏ ਸਜਣੀ ਹਮ ਕਾਮ ਕਰੇਗੀ। ਤਿਆਗ ਤਿਆਗ ਕਹੋ ਹਮ ਧਾਮਨ ਕੋ, ਚਿਪਿਆ ਗਹਿ ਸੀਸ ਜਟਾਨ ਤਰੇਗੀ ਤਰੇਗੀ ਕਹਿ ਬਿਖ ਖਾਏ ਮਰੇਗੀ। ਕਹਿਓ ਨਹੀਂ ਬੂਡ ਮਰੈ, ਨਾ ਬੂਡ ਮਰੈ ਨਹੀਂ ਜਾਏ ਜਰੇਗੀ। ਨਹਿ ਪਾਠ ਹੈ ਜੀ, ਆਹੇ ਨੂੰ ਸਿਆਰੀ। ਨਾ ਬੂਡ ਮਰੈ ਨਹੀਂ ਜਾਏ ਜਰੇਗੀ, ਮਾਨ ਬਿਯੋਗ ਕਹੇ ਸਭ ਗੁਆਰਨ, ਕਾਨ ਕੇ ਸਾਥ ਤੇ ਪੈ ਨਾ ਟਰੇਗੀ। ਜਿਨਹੋ ਹਮਰੇ ਸੰਗ ਕੇਲ ਕਰੇ, ਮਨ ਬੀਚ ਦਏ ਬਨ ਬੀਚ ਬਈ ਬਨ ਬੀਚ ਦਏ ਹਮ ਕੋ ਸੁਖ ਭਾਰੇ। ਜਾ ਹਮਰੇ ਹਿਤ ਹਾਸ ਸਹਿਐ ਸਹਿਓ ਜੀ। ਅਜਈਏ ਦੇ ਉੱਤੇ ਹੁੜਾ ਲਾਇਓ ਜੀ, ਆ ਜਈਏ ਦੇ ਉੱਤੇ ਦਲਾਈਆਂ ਕਹਿੰਦੇ ਲਾਈਆਂ, ਇੱਥੇ ਹੋੜਾ ਕਰ ਲਿਓ। ਜਾ ਹਮਰੇ ਹਿਤ ਹਾਸ ਸਹਿਓ, ਹਮਰੇ ਹਿਤ ਕਹਿ ਜੇ ਦੈਤ ਪਛਾਰੇ। ਰਾਸ ਬਿਖੈ ਜੇ ਗੁਆਰਨ ਕੇ, ਮਨ ਕੇ ਸਭ ਸੋਕ ਵਿਦਾ ਕਰ ਡਾਰੇ। ਸੋ ਸੁਣੀਐ ਹਮਰੇ ਹਿਤ ਕੋ, ਤਜ ਕੈ ਸੋ ਅਵੈ ਮਥੁਰਾ ਕੋ ਪਧਾਰੇ। ਮੰਦਰਕ ਕਾ ਪਹਿਰੈ ਹਮ ਕਾਨਨ, ਮੁੰਦਰਕ ਕਾ ਇਕੱਠਾ ਪਾਠ ਹੈ, ਮੁੰਦਰਕ ਕਾ ਪਹਿਰੈ ਹਮ ਕਾਨਨ। ਅੰਗ ਬਿਖੈ ਭਗਵੇ ਪਟ ਕਹਿ, ਹਾਥਨ ਪੈ ਚਿਪੀਆ ਧਾਰ ਕੈ। ਆਪਣੇ ਤਨ ਵਿੱਚ ਬਿਭੂਤ ਲਗੈ ਹੈ, ਪੈ ਕਸ ਕੈ ਸਿੰਘੀਆਂ ਕੱਟ ਪੈ, ਪੈ ਕਸ ਕੈ ਸਿੰਘੀਆਂ ਕੱਟ ਮੈਂ। ਹਰ ਕੇ ਸੰਗ ਗੋਰਖ ਨਾਥ ਜਗੈ ਹੈ, ਗੁਆਰਨੀ ਆਏ ਭਾਤ ਕਹੈ। ਤਜ ਕਹਿ ਹਮ ਧਾਮਨ ਜੋਗਨ ਹੋਇ ਹੈ। ਸਵਈਆ ਕਹਿ ਬਿਖ ਖਾਏ ਮਰੇਗੀ। ਕਹਿਓ ਆਪਣੇ ਤਨ ਕੋ ਨਹਿ ਘਾਤ ਕਰੈ ਹੈ, ਮਾਰ ਛੁਰੀ ਆਪਣੇ ਤਨ ਮੈਂ। ਹਰ ਕੇ ਹਮ ਉੱਪਰ ਪਾਪ ਚੜੈ ਹੈ, ਚੜੈ ਹੈ ਚੜਾ ਦੇਵਾਂਗੀਆਂ। ਮਾਰ ਛੁਰੀ ਆਪਣੇ ਤਨ ਮੈਂ, ਹਰ ਕੇ ਹਮ ਉੱਪਰ ਪਾਪ ਚੜੈ ਹੈ। ਨਾਤਰ ਬ੍ਰਹਮ ਕੇ ਨਾਤਰ ਨਾਤਰ ਬ੍ਰਹਮ ਕੇ ਜਾਪੁਰ ਮੈਂ।
ਬਿਰਥਾ ਇਹ ਕਿਸੋ ਪੁਕਾਰ ਕਰਹਿ, ਗੁਆਰ ਨੀ ਆਏ ਭਾਂਤ ਕਹਿ, ਬ੍ਰਿਜ ਤੇ ਹਰ ਕੋ ਹਮ ਜਾਲ ਨਾ ਦੇ ਹੈ। ਸਵਈਆ ਸੇਲੀ ਡਰੇਗੀ ਕਰੇ ਆਪਣੇ, ਬਟੂ ਆਪਣੇ ਕਟ ਸਾਥ ਕਸੈ ਹੈ, ਲੈ ਕਰ ਬਟੂ ਆਪਣੋ ਕਟ ਸਾਥ ਕਸੈ ਹੈ। ਆਪਣੇ ਪਾਠ ਹੈ ਜੀ, ਬਟੂ ਆਪਣੇ ਕਟ ਸਾਥ ਕਸੈ ਹੈ, ਲੈ ਕਰ ਬੀਚ ਤਰਸੂਲ ਕਿਦੋ, ਫਰੂਆ ਤੇ ਸਮ ਹੈ ਧੂਪ ਜਗੈ ਹੈ, ਕੋਟ ਕੈ ਤਾਹੀ ਕੇ ਧਿਆਨ ਕੀ ਭਾਂਗ, ਕਹਿ ਕਬ ਸਿਆਮ ਸੋ ਵਾਹੀ ਚੜੈ ਹੈ ਚੜੈ ਹੈ। ਗੁਆਰ ਨੀ ਆਏ ਭਾਂਤ ਕਹਿ, ਨਾ ਰਹਿ ਹਮ ਧਾਮਨ ਜੋਗਨ ਹੋਇ ਹੈ, ਤੂਮ ਡਰੈ ਤੇ ਕੇ ਗ੍ਰਹਿ ਸਮ ਹੈ, ਔਰ ਕਛੂ ਨਹਿ ਕਾਰਜ ਕਹਿ, ਧਿਆਨ ਧਰੇਗੀ ਕੇ ਦੋ ਤੇਹ ਕੋ, ਤੇਹ ਧਿਆਨ ਕੀ ਭੰਗ ਹੈ ਸੋ ਮਤ ਹੋਇ ਹੈ। ਲੈ ਤੇਹ ਕੇ ਫੁਨ ਪਾਏ ਨ ਤੂਰ, ਕਿਦੋ ਸਭ ਭੂਤ ਕੀ ਠੌਰ ਚੜੈ ਹੈ, ਕਹਿਤ ਗੁਆਰ ਨੀ ਆਸੋ ਕਹਿ ਤਤ। ਹਾਂਜੀ, ਗੁਆਰ ਨੀ ਪਾਠ ਹੈ, ਗੁਆਰ ਨੀ ਕਹਿਤ ਗੁਆਰ ਨੀ ਐਸੋ ਕਹਿ ਐਸੋ ਜੀ, ਇੱਥੇ ਗੁਆਰ ਨੀ ਹੈ ਸੋ ਕਹਿ, ਨਾ ਨਾ ਕਹਿਤ ਗੁਆਰ ਨੀ ਐਸੋ ਕਹਿ। ਹਾਂਜੀ, ਹੋੜਾ ਜੀ ਸੱਸੇ ਨੂੰ ਹੋੜਾ ਪਾ ਲਓ, ਐਸੋ ਕਹਿ ਤਜ ਕਹਿ ਗ੍ਰਹਿ ਕੋ ਹਮ ਜੋਗਨ ਹੋਇ ਹੈ, ਤਜ ਕਹਿ ਗ੍ਰਹਿ ਕੋ ਹਮ ਜੋਗਨ ਹੋਇ ਹੈ, ਕਹਿ ਆਪਣੇ ਮਨ ਕੀ ਫੁਨ ਮਾਲ, ਕਹਿ ਕਬ ਵਾਹੀ ਕੋ ਨਾਮ ਜਪੈ ਹੈ, ਕਹਿ ਇਹ ਭਾਂਤ ਕੀ ਪੈ ਤਪਸਾ, ਹਿਤ ਸੋ ਤੇਹ ਤੇ ਜਦ ਰਾਏ ਰਿਜੈ ਹੈ ਰਿਜੈ ਹੈ, ਮਾਂਗ ਸਵੈ ਤੇਹ ਤੇ ਮਿਲ ਕੈ ਬਰ, ਪਾਇਨ ਪੈ ਤੇਹ ਤੇ ਪਗ ਪਗ ਲੈ ਹੈ, ਪਾਇਨ ਪੈ ਤੇਹ ਤੇ ਹਮ ਲੈ ਹੈ, ਲੈ ਲੱਲਾ ਜਈਏ ਨੂੰ ਦਿਲਾਵਾਂ ਜੀ, ਹਾਂ ਲੱਲਾ ਜਈਏ ਨੂੰ ਦਿਲਾਵਾਂ, ਹਾਂਜੀ ਹੈ ਲੈ ਹੈ ਬੋਲਣਾ ਜੀ, ਲੈ ਹੈ ਲੈ ਅੱਡ ਮਾਂਗ ਸਵੈ ਤੇਹ ਤੇ ਮਿਲ ਕੇ ਵਰ, ਹਾਂਜੀ ਸਾਰੀਆਂ ਮਿਲ ਕੇ ਅਸੀਂ ਵਰ ਮੰਗਾਂਗੀਆਂ, ਪਾਇਨ ਪੈ ਤੇ ਤੇ ਹਮ ਲੈ ਹੈ ਪੈਰੀ ਪੈ ਕੇ, ਇੱਥੇ ਲੱਲਾ ਜਈਏ ਨੂੰ ਦਿਲਾਵਾਂ ਛਪਿਆ ਜੀ, ਬਸ ਠੀਕ ਹੈ ਫਿਰ ਲੈ ਇਹਨੂੰ ਲੈ ਹੈ ਬੋਲ, ਹਾਂ ਲਿਆ ਹੈ ਲੈ ਹੈ ਭਾਵ ਲੈ ਲਾਂਗੀਆਂ, ਪਾਇਨ ਪੈ ਤੇ ਤੇ ਹਮ ਲਿਆ ਹੈ, ਪਾਇਨ ਪੈ ਨਹੀਂ ਪਾਇਨ ਪੈ, ਪਾਇਨ ਪੈ ਤੇ ਤੇ ਹਮ ਲਿਆ ਹੈ, ਜਾ ਤੇ ਵਿਚਾਰ ਕਹਿ ਗੁਪੀਆ, ਤਜ ਕਹਿ ਹਮ ਧਾਮਨ ਜੋਗਨ ਹੋਇ ਹੈ, ਠਾਡੀ ਹੈ ਹੋਏ ਇਕੱਤਰ ਤ੍ਰਿਆ, ਠਾਡੀ ਹੈ ਹੋਏ ਇਕੱਤਰ ਤ੍ਰਿਆ, ਜਿਮ ਘੰਟ ਕਹਿ ਹੀਰ ਬਜੈ ਮਿਰ ਗਾਇਲ, ਸ਼ਾਮ ਕਹਿ ਕਬ ਚਿੰਤ ਹਰੈ ਹਰ, ਕੋ ਹਰ ਉਪਰ ਹੋਇਆ ਤਮਾਇਲ, ਧਿਆਨ ਲਗੈ ਦ੍ਰਿਗ ਮੂਦ ਰਹੋ, ਉਗਰੈ ਨਿਕਟੈ ਤੇਹ ਜਾਨ ਉਤਾਇਲ, ਜੋਪ ਜੀ ਉਪ ਮਾਮਨ ਮੈਂ, ਜਿਮ ਮੀਚਤ ਅੰਖ ਉਘਾਰਤ ਕਾਇਲ। ਸਵਈਆ ਕੰਚਨ ਕੇ ਤਨ ਜੋ ਸਮਥੀ, ਜੋ ਹੁਤੀ ਸਮ ਗੁਆਰਨ ਚੰਦ ਕਰਾਸੀ, ਕਰਾਸੀ ਹਾਂਜੀ ਚੰਦ ਕਰਾਸੀ, ਚੰਦ ਕਰਾਸੀ ਹਾਂਜੀ, ਕਰਾ ਅੱਡ ਸੀ ਅੱਡ ਜੀ, ਇੱਥੇ ਚੰਦ ਕਰਾਸੀ ਕਰਾਸੀ ਨਹੀਂ ਕਹਿਣਾ,
ਚੰਦ ਇਹ ਰਾਰਾ ਲੱਲਾ ਸਵਰ ਨਹੀਂ ਹੁੰਦੇ, ਚੰਦ ਕਲਾ ਸੀ ਅਰਥ ਬਣੇਗਾ। ਲੇਕਿਨ ਲੱਲਾ ਨਾ ਕਰ ਲਿਓ, ਰਾਰਾ ਠੀਕ ਹੈ। ਮੈਂ ਕਿਸਾਨ ਸੁਸਾਨ ਬਣੀ ਦੋ ਪਹੁ ਮਨੋ ਅੱਖੀਆਂ ਸਮਗਾਸੀ, ਦੇਖਤ ਜਾਤ ਹੀ ਸੁਖ ਹੋ, ਦੇਖਤ ਜਾ ਅਤ ਹੀ ਸੁਖ ਹੋ, ਨਹਿ ਦੇਖਤ ਹੀ ਤੇ ਹੋਤ ਉਦਾਸੀ, ਸ਼ਾਮ ਬਿਨਾ ਸੱਸ ਪੈ ਜਲ ਕੀ, ਮਨੋ ਕੰਜ ਮੁਖੀ ਪਈ ਸੁਖ ਜਰਾ ਸੀ, ਸਵਈਆ ਰਥ ਉੱਪਰ ਸ਼ਾਮ ਚੜ੍ਹਾਏ ਕਿਸੋ, ਸੰਗ ਲੈ ਸਭ ਗੋਪ ਤਹਾਂ ਕੋ ਗਏ ਹੈ, ਗੁਆਰਨੀਆ ਸੋ ਰਹੀ ਗ੍ਰਹਿ ਮੈਂ, ਜਿਨ ਕੇ ਮਨ ਵਿੱਚ ਸੋਕ ਭਏ ਹੈ, ਠਾਡ ਉਡੀਕਤ ਗੋਪ ਜਹਾਂ। ਠੰਡੀ ਕਰ ਲਿਓ ਜੀ, ਢੱਡੇ ਨੂੰ ਬਿਹਾਰੀ ਲਾ ਲਿਓ ਮਹਾਰਾਜ। ਠੰਡੀ ਉਡੀਕਤ ਗੋਪ ਮਹ ਜਹਾਂ, ਹਾਂਜੀ ਤੇ ਠੌਰ ਬਿਖੈ ਦੋ ਏ ਸੋ ਆਏ ਹੈ, ਸੁੰਦਰ ਹੈ ਸੱਸ ਸੇ ਜਿਸ ਕੇ ਜਿਨ ਕੇ ਮੁਖ, ਸੁੰਦਰ ਹੈ ਸੱਸ ਸੇ ਜਿਨ ਕੇ ਮੁਖ, ਕੰਚਨ ਸੇ ਤਨ ਰੂਪ ਛਏ ਹੈ, ਸਵਈਆ ਜਬ ਹੀ ਅਕਰੂਰ ਕੇ ਸੰਗ ਕਿਦੋ, ਜਮਨਾ ਪੈ ਗਏ ਬ੍ਰਿਜ ਲੋਕ ਸਭੈ, ਅਕਰੂਰ ਹੀ ਚਿੰਤ ਕਰੀ ਮਨ ਮੈਂ, ਅਤ ਪਾਪ ਕਰਿਓ ਹਮਹੂੰ ਸੋ ਅਬੈ, ਤਬ ਹੀ ਤਜ ਕੈ ਰਥ ਬੀਚ ਧਸਿਓ, ਜਲ ਕੇ ਸੰਧਿਆ ਕਰ ਬੇਕੋ ਤਬੈ, ਇਹ ਕੋ ਮਰ ਹੈ ਨ੍ਰਿਪ ਕੰਸ ਬਲੀ, ਜੋ ਭਾਈ ਇਹ ਕੀ ਅਤ ਚਿੰਤ ਜਬੈ। ਦੁਬਾਰਾ ਪੜ੍ਹਦੇ ਸਵਈਆ, ਸਵਈਆ ਰਥ ਉੱਪਰ ਸ਼ਾਮ, ਸਵਈਆ ਜਬ ਹੀ ਅਕਰੂਰ ਕੇ ਸੰਗ ਕਿਦੋ, ਜਮਨਾ ਪੈ ਗਏ ਬ੍ਰਿਜ ਲੋਕ ਸਭੈ, ਅਕਰੂਰ ਸਵਈਆ ਜਬ ਹੀ ਅਕਰੂਰ ਕੇ ਸੰਗ ਕਿਦੋ, ਜਮਨਾ ਪੈ ਗਏ ਬ੍ਰਿਜ ਲੋਕ ਸਭੈ, ਅਕਰੂਰ ਹੀ ਚਿੰਤ ਕਰੀ ਮਨ ਮੈਂ, ਅਤ ਪਾਪ ਕਰਿਓ ਹਮਹੂੰ ਸੋ ਅਬੈ, ਤਬ ਹੀ ਤਜ ਕੈ ਰਥ ਬੀਚ ਧਸਿਓ, ਜਲ ਕੇ ਸੰਧਿਆ ਕਰ ਬੇਕੋ ਤਬੈ, ਇਹ ਕੋ ਮਰ ਹੈ ਨ੍ਰਿਪ ਕੰਸ ਬਲੀ, ਜੋ ਭਾਈ ਇਹ ਕੀ ਅਤ ਚਿੰਤ ਜਬੈ। ਦੋਹਰਾ ਨਾਥ ਜਬੈ ਅਕਰੂਰ ਮਨ, ਹਰ ਕੋ ਕਰਿਓ ਵਿਚਾਰ, ਤਬ ਤੇ ਕੋ ਜਲ ਮੈਂ ਤਬੈ ਦਰਸ਼ਨ ਦਿਓ ਮੁਰਾ। ਅਕਰੂਰ ਪਛਤਾਇਆ ਲਿਆ ਕੇ ਵੀ ਕੰਸ ਨਾਲ ਜੰਗ ਕਿਤੇ ਮਾਰ ਨਾ ਦੇਵੇ ਕੰਸ। ਉਸ ਵੇਲੇ ਖਾਲਸਾ ਜੀ ਇਹ ਜਮੁਨਾ 'ਚ ਇਸ਼ਨਾਨ ਕਰਨ ਲੱਗੇ ਨੂੰ ਭਗਵਾਨ ਨੇ ਕਿਹਾ, ਚਿੰਤਾ ਨਾ ਕਰੀ, ਮੈਂ ਠੀਕ ਹੀ ਆਇਆ। ਸਵਈਆ ਮੁੰਡ ਹਜ਼ਾਰ ਪੂਜਾ ਸਹਿ ਸੇ ਦਸ, ਸੇਸ ਕੇ ਆਸਨ ਪੈਸੋ ਬਿਰਾਜੈ। ਆਹ ਸਰੂਪ ਦਿਸਿਆ ਅਕਰੂਰ ਨੂੰ ਜਿਸ ਵੇਲੇ ਜਮੁਨਾ 'ਚ ਇਸ਼ਨਾਨ ਕੀਤਾ, ਜਿਹੜਾ ਸਰੂਪ ਦਾ ਵਰਣਨ ਲੱਗੇ। ਮੁੰਡ ਹਜ਼ਾਰ ਪੂਜਾ ਸਹਿ ਸੇ ਦਸ, ਸੇਸ ਕੇ ਆਸਨ ਪੈਸੋ ਬਿਰਾਜੈ, ਪੀਤਲ ਸਹਿ ਪਟ ਚੱਕਰ ਕਰੈ, ਜਿਹ ਕੇ ਕਰ ਪੀਤਰ ਨੰਦਕ ਛਾਜੈ, ਬੀਚ ਤਵੈ ਜਮੁਨਾ ਪ੍ਰਗਟਿਓ, ਹੁਣ ਸਾਧਨ ਕੇ ਹਰ ਬੇਡਰ ਕਾਜੈ। ਸਾਧ ਹੈ, ਸਾਧਨ ਹੈ ਇੱਥੇ, ਸਾਧ ਹੈ ਨੰਦੇ ਤੋਂ ਹਾਹਾ ਭਾਈ ਸਾਡੇ, ਸਾਧ ਹੈ ਕੇ ਹਰ ਬੇਡਰ ਕਾਜੈ, ਸਾਧੂਆਂ ਦੇ ਡਰ ਨੂੰ ਨਿਵਰਤ ਕਰਨ ਵਾਸਤੇ। ਹੁਣ ਸਾਧ ਹੈ ਕਿ ਹਰ ਬੇਡਰ ਕਾਜੈ, ਜਾ ਕੋ ਕਹਿਓ ਸਭ ਹੀ ਜਗ ਹੈ, ਜਾ ਕੋ ਕਰਿਓ ਸਭ ਹੀ ਜਗ ਹੈ, ਕਹਿਓ ਨਹੀਂ ਕਰਿਓ। ਰਾਰਾ ਬਣਾ ਲਿਓ ਜੀ,
ਜਾ ਕੋ ਕਰਿਓ ਸਭ ਹੀ ਜਗ ਹੈ, ਜਿਹ ਦੇਖਤ ਹੀ ਘਨ ਸਾਬਨ ਲਾਜੈ ਸਵਈਆ। ਜਲ ਤੇ ਕੱਢ ਕੈ ਮਨ ਮੈਂ ਸੁਖ ਕੈ, ਮਥੁਰਾ ਕੋ ਚਲਿਓ ਮਨ ਆਨੰਦ ਪਾਈ, ਧਾਏ ਗਇਓ ਨ੍ਰਿਪ ਕੇ ਪੁਰ ਮੈਂ, ਹਰ ਮਾਰਨ ਕੀ ਨਾ ਕਰੀ ਦੋਚਤਾਈ। ਕਾਨ ਕੋ ਰੂਪ ਨਿਹਾਰਨ ਕੋ, ਮਥੁਰਾ ਕੀ ਜੁਰੀ ਸਭ ਆਨ ਲੁਕਾਈ, ਜਾ ਕੇ ਕਛੂ ਤਨ ਮੈਂ ਦੁਖ ਹੈ, ਹਰ ਦੇਖਤ ਹੀ ਸੋ ਪਾਰ ਪਰਾਈ। ਹਰ ਆਗਮ ਕੀ ਸੁਨ ਕੈ ਬਤੀਆ, ਉੱਠ ਕੈ ਮਥੁਰਾ ਕੀ ਸਭੈ ਤ੍ਰੀ ਧਾਈ। ਆਵਤ ਥੋਰਥ ਬੀਚ ਚੜਿਓ, ਚਲ ਕੈ ਤੇਹ ਠੌਰ ਬਿਖੈ ਸੋ ਆਈ, ਮੂਰਤ ਦੇਖ ਕੈ ਰੀਜ ਰਹੀ, ਹਰ ਆਨਨ ਔਰ ਰਹੀ ਲਿਵਲਾਈ। ਸ਼ੋਕ ਕਥਾ ਜਿਤਨੀ ਮਨ ਥੀ, ਇਹ ਔਰ ਨਿਹਾਰ ਦਈ ਬਿਸਰਾਈ। ਇਤ ਸ੍ਰੀ ਦਸਮ ਸਕੰਦੇ ਪੁਰਾਣੇ ਬਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ, ਕਾਨ ਜੂ ਨੰਦ ਔ ਗੋਪਨ ਸਹਿਤ ਮਥੁਰਾ ਪ੍ਰਵੇਸ਼ ਕਰਨ, ਕੰਸ ਵਧ ਕਥਨੰ ਦੋਹਰਾ। ਮਥੁਰਾਪੁਰ ਕੀ ਪ੍ਰਭ ਪ੍ਰਭਾ ਕਬ, ਮਨ ਮੈਂ ਕਹੀ ਵਿਚਾਰ, ਸੋਭਾ ਜੇ ਦੇਖਤ ਸੋ ਕਬ, ਕਰ ਨਹਿ ਸਖਤ ਉਚਾਰ। ਸਵਈਆ ਜੇ ਕੇ ਜੱਟ ਤੇ ਨਗ ਭੀਤਰ ਹੈ, ਦਮ ਕੈ ਦੁੱਤ ਮਨ ਹੋ ਬਿਜ ਛਟਾ, ਜਮਨਾ ਜੇ ਸੁੰਦਰ ਤੀਰ ਬਹਿ, ਸੁਭ ਰਾਜਤ ਹੈ ਜੇ ਭਾਂਤ ਅਟਾ, ਬ੍ਰਹਮਾ ਜੇ ਦੇਖਤ ਰੀਜ ਰਹਿ, ਵਿਜਵੈ ਪਿਖ ਤਾ ਤਰ ਸੀਸ ਜਟਾ, ਇਹ ਭਾਂਤ ਪ੍ਰਭਾ ਤਰ ਹੈ ਪੁਰ ਧਾਮ, ਸੋ ਬਾਤ ਕਰੈ ਸੰਗ ਮੇਘ ਘਟਾ। ਹਰ ਆਵਤ ਥੋ ਮਗ ਬੀਚ ਚਲਿਓ, ਰਿਪ ਕੇ ਧੁਬੀਆ ਮਗ, ਰਿਪ ਕੋ ਧੁਬੀਆ ਮਗ ਏਕ ਨਿਹਾਰਿਓ। ਕੰਸ ਦਾ ਕੱਪੜੇ ਧੋਣ ਵਾਲਾ ਧੋਬੀ ਆ ਗਿਆ, ਰਾਹ ਚੜ ਗਿਆ ਧੱਕੇ। ਰਿਪ ਕੋ ਧੁਬੀਆ ਮਗ ਏਕ ਨਿਹਾਰਿਓ, ਜੋ ਸੋ ਗਹੇ ਤੇਹ ਤੇ ਪਟ, ਤੋ ਕੁਪ ਕੈ ਨ੍ਰਿਪ ਕੋ, ਜੋ ਸੋ ਗਹੇ ਤੇਹ ਤੇ ਪਟ, ਇੱਥੇ ਵਿਸਰਾਮ, ਤੋ ਕੁਪ ਕੈ ਨ੍ਰਿਪ ਕੋ ਤੇਹ ਨਾਮ ਉਚਾਰਿਓ। ਕਾਨ ਤਵੈ ਰਿਸ ਕੈ ਮਨ ਮੈਂ, ਸੰਗ ਅੰਗੁਲ ਕਾ ਤੇਹ ਕੇ ਮੁਖ ਮਾਰਿਓ, ਯੋਗਿਰ ਗਇਓ ਤਰਨੀ ਪਰ ਸੋ, ਪਟ ਜੋ ਧੁਬੀਆ ਪਟ ਸੰਗ ਪ੍ਰਹਾਰਿਓ। ਦੋਹਰਾ ਸਭ ਗੁਆਰਨ ਸੋ ਹਰ ਕਹੀ, ਰਿਪ ਧੁਬੀਆ ਕਹ ਕੂਟ, ਵਸਤਰ ਜਿਤੇ ਨ੍ਰਿਪ ਕੇ ਸਕਲ, ਨਿਹੋ ਸਭਨ ਕੋ ਲੂਟ। ਸੋਰਠਾ ਸੋਰਠਾ ਬਿਰਜ ਕੇ ਗੁਆਰ ਅਜਾਨ, ਵਸਤਰ ਪਹਿਰ ਜਾਣਤ ਨਹੀਂ, ਬਾਗਤ ਤਾਤਰੀਆ ਆਨ, ਚੀਰ ਪਨ ਆਏ ਤਿਨ ਤਨੈ। ਰਾਜਾ ਪ੍ਰੀਸ਼ਦ ਬਾਕ ਸੁਖ ਸੋ ਦੋਹਰਾ, ਦੈਵਰ ਤਾਤਰੀ ਕੋ ਕਿਸ ਕ੍ਰਿਸ਼ਨ, ਮੂੰਡ ਰਹਿ ਨਿਹਰਾਏ, ਤਬ ਸੁਖ ਸੋ ਪੁੱਛਿਓ ਨਿਰਪੈ, ਕਹੋ ਹਮੈ ਕਿਹ ਭਾਏ। ਸੁਖ ਬਾਚ ਰਾਜਾ ਸੋ ਸਵਈਆ, ਚਤੁਰਾ ਭੁਜ ਕੋ ਬਰ ਵਾਹੇ, ਚਤੁਰਾ ਜੀ ਚਤੁਰ ਭੁਜ ਕੋ ਬਰ ਵਾਹੇ ਦਇਓ, ਇੱਥੇ ਚਤੁਰਾ ਛਪਿਆ ਜੀ, ਆ ਕੰਨਾਂ ਵੇਖ ਲਿਓ ਜੀ, ਚਤੁਰ ਭੁਜ ਕੋ ਬਰ ਵਾਹੇ ਦਇਓ, ਵਰ ਪਾਏ ਸੁਖੀ ਰਹੁ ਤਾਹੇ ਕਹੇ, ਹਰ ਬਾਕ ਕੋ ਹੋਵਤ ਪੈ ਤਿਨਹੂੰ, ਅਮਰਾਪੁਰ ਕੇ ਫਲ ਹੈ ਸੋ ਲਹੇ। ਬਹੁ ਦੈ ਕਰ ਲੱਜਤ ਹੋਤ ਪਰ ਵੱਡੇ, ਇਮ ਲੋਕ ਇਹ ਨੀਤ ਵਿਖੈ ਹੈ ਕਹੇ।
ਬੜੇ ਵੱਡੇ ਪਾਠ ਹੈ ਜੀ। ਬਹੁਤ ਦਇ ਕਰ ਲੱਜਤ ਹੋਤ ਵੱਡੇ, ਇਮ ਲੋਕ ਇਹ ਨੀਤ ਵਿਖੇ ਹੈ ਕਹੇ। ਜਿਹੜੇ ਵੱਡੇ ਪੁਰਸ਼ ਹੁੰਦੇ ਆ ਦਾਨ ਦੇ ਕੇ ਨੀਵੀਂ ਪਾ ਲੈਂਦੇ, ਹੰਕਾਰ ਨਹੀਂ ਕਰਦੇ, ਇਹ ਨੀਤੀ ਵਿੱਚ ਕਿਹਾ ਹੈ ਲੋਕਾਂ ਨੇ। ਹਰ ਜਾਨ ਕੇ ਮੈਂ ਇਹ ਥੋਰ ਦਿਓ, ਤੇ ਮੁੰਡੀਆ ਨਿਹਰਾਏ ਰਹੇ। ਹਰ ਜਾਨ ਕੇ ਮੈਂ ਇਹ ਥੋਰ ਦਿਓ, ਤੇ ਮੁੰਡੀਆ ਨਿਹਰਾਏ ਰਹੇ। ਇਤ ਸ੍ਰੀ ਵਿਚਿਤ੍ਰ ਨਾਟ ਗ੍ਰੰਥੇ, ਧੋਬੀ ਕੋ ਵੱਧ ਤਾਤਰੀ ਕੋ ਵਰ ਦੇਤ ਭਏ, ਅਤ ਭਾਗਵਾਨ ਕੋ ਉਧਾਰ ਦੋਹਰਾ। ਵੱਧ ਕਹਿ ਧੋਬੀ ਕਹੋ ਕ੍ਰਿਸ਼ਨ, ਕਰ ਤਾਤਰੀ ਕੋ ਕਾਮ, ਰਥ ਧਵਾਏ ਤਬ ਹੀ ਚਲੇ, ਨਿਰਭਕੇ ਸਵਮ ਹੈ ਧਾਮ ਸਵਈਆ। ਅਗੇ ਤੇ ਸ਼ਾਮ ਮਿਲਿਓ ਭਗਵਾਨ, ਸੋ ਹਰ ਕਰੇ ਹਰ ਕੇ ਤਿੰਨ ਡਾਰਿਓ, ਪਾਏ ਪਰਿਓ ਹਰ ਕੇ ਬਹੁ ਬਾਰਨ, ਭੋਜਨ ਧਾਮਲ ਜਾਏ ਜਵਾਰਿਓ, ਤਾਕੋ ਪ੍ਰਸੰਨ ਕੈ ਮੰਗਤ ਭਇਓ ਬਰ, ਸਾਧ ਕੀ ਸੰਗਤ ਕੋ ਜੀ ਧਾਰਿਓ, ਜਾਣ ਲਈ ਜੀ ਕੀ ਘਨ ਸ਼ਾਮ, ਤਬੈ ਬਰ ਵਾ ਇਹ ਭਾਂਤ ਉਚਾਰਿਓ। ਤਬੈ ਬਰ ਵਾ ਉਹ ਭਾਂਤ ਉਚਾਰਿਓ, ਉਹ ਪਾਠ ਹੈ ਜੀ। ਕੂੜੇ ਨੂੰ ਔਂਕੜ ਜੀ, ਇਹ ਪਾਠ ਹੈ ਜੀ। ਜੱਜੇ ਨੂੰ ਬਿਹਾਰੀ ਹੈ, ਜਾਣ ਲਈ ਜੀ ਕੀ ਘਨ ਸ਼ਿਆਮ, ਤਬੈ ਬਰ ਵਾ ਬਰ ਅਡ ਵਾਡ, ਤਬੈ ਬਰ ਵਾ ਉਹ ਭਾਂਤ ਉਚਾਰਿਓ ਦੋਹਰਾ। ਬਰ ਜਬ ਮਾਲੀ ਕੋ ਦਿਓ, ਰੀਜ ਮਨੈ ਘਨ ਸ਼ਿਆਮ, ਫਿਰ ਪੁਰ ਹਟਣ ਮੈਂ ਗਏ ਕਰਨ ਕੁਬਰੀ ਕਾਮ। ਹੁਣ ਕੁਬਜਾ ਦਾ ਕੁੱਬ ਕੱਢਣਾ, ਇਤ ਭਾਗਵਾਨ ਕੋ ਉਧਾਰ ਕੀਆ, ਅਤ ਕੁਬਜਾ ਕੋ ਉਧਾਰ ਕਰਨ ਸਵਈਆ। ਹਰ ਆਵਤ ਅਗਰ ਮਿਲੀ ਕੁਬਜਾ, ਹਰ ਕੋ ਤਿੰਨ ਸੁੰਦਰ ਰੂਪ ਨਿਹਾਰਿਓ, ਗੰਧ ਲੈ ਨਿਪ ਲਾਵਨ ਕੋ, ਸੋ ਲਗਾਉ ਹੋ ਜਾ ਮਨ ਵਿੱਚ ਸਦਾ ਵਿਚਾਰਿਓ, ਪ੍ਰੀਤ ਲਖੀ ਹਰ ਸੰਗ ਲਗੀ, ਹਮਰੇ ਤਬ ਹੀ ਇਹ ਭਾਂਤ ਉਚਾਰਿਓ, ਲਿਆਏ ਬਹੁਤ ਲਾਭ ਹਰੀ ਹਮਕੋ, ਲਿਆਵੋ ਲਾਭ ਹਰੀ ਹਮਕੋ, ਇੱਕ ਲਿਆਵੋ ਇੱਕ ਲਾਭ ਹੋ ਰੀ ਹਮਕੋ, ਲਿਆਵ ਹੋ ਲਾਭ ਹਰੀ ਹਮਕੋ, ਕਬ ਨੇ ਜਸ ਤਾ ਸਭ ਸਭ ਕੋ ਏਮ ਸਾਰੇ ਸਵਈਆ, ਜਦ ਰਾਏ ਕੋ ਆਏ ਜਦ ਰਾਏ ਕੋ ਆਸਮਾਨ ਤ੍ਰਿਆ। ਆਇਸ ਕਹਿ ਇਕੱਠਾ, ਜਦ ਰਾਏ ਕੋ ਆਇਸ ਮਾਨ ਤ੍ਰਿਆ, ਨਿਰਭ ਕੋ ਇਹ ਚੰਦਨ ਦੇਹ ਲਗਾਇਓ, ਸ਼ਾਮ ਕੋ ਰੂਪ ਨਿਹਾਰ ਤਹੀ, ਕਬ ਸ਼ਾਮ ਮਨੈ ਤਹੀ ਸੁਖ ਪਾਇਓ, ਜਾ ਕੋ ਨਾ ਅੰਤ ਲਖਿਓ ਬ੍ਰਹਮਾ, ਕਰ ਕੈ ਮਨ ਪੇਮ ਕਈ ਦਿਨ ਗਾਇਓ, ਭਾਗ ਬੜਿਓ ਇਹ ਮਾਲਨ ਕੇ, ਹਰ ਕੇ ਤਨ ਕੋ ਜਿਨ ਹੱਥ ਸੁਹਾਇਓ ਸਵਈਆ। ਹਰ ਇੱਕ ਤਰਿਓ ਪੱਗ ਪਾਏ ਨ ਪੈ, ਹਰ ਅਰ ਹਾਥ ਸੋ ਹਾਥ ਗਹਿਓ ਕੁਬ ਜਾ ਕੋ, ਸਿੱਧੀ ਕਰੀ ਕੁਬਰੀ ਤੇ ਸੋ, ਇਤਨੋ ਬਲ ਹੈ ਜਗ ਮੈਂ ਕੋਹ ਕਾਕੋ, ਜਾਹੇ ਮਰਿਓ ਬਕ ਬੀਰ ਅਬੈ, ਕਰ ਹੈ ਬਦ ਸੋ ਪਤ ਪੈ ਮਥੁਰਾ ਕੋ, ਭਾਗ ਬਡੇ ਜੇ ਕੇ ਇਹ ਕੇ ਜੇਹ ਕੋ, ਉਪਚਾਰ ਕਰਿਓ ਹਰ ਬੈਦ ਹੋਇ ਤਾਕੋ,
ਪ੍ਰਤ ਉੱਤਰ ਬਾਚ ਸਵਈਆ ਪ੍ਰਭ ਧਾਮ ਅਬੈ ਚਲੀਐ ਹਮਾਰੇ ਇਹ ਭਾਂਤ ਕਹਿਓ ਕੁਬ ਜਾਹਰ ਸੋ ਅਤ ਹੀ ਮੁਖ ਦੇਖ ਕੈ ਰੀਝ ਰਹੀ ਰੀਝ ਰਹੀ ਅਤ ਹੀ ਮੁਖ ਦੇਖ ਕੈ ਰੀਝ ਰਹੀ ਸੋ ਕਹਿਓ ਨ੍ਰਿਪ ਕੇ ਬੇਨਤੀ ਡਰ ਸੋ ਹਰ ਜਾਣਿਓ ਕੇ ਮੋਰ ਮੈਂ ਰਹੀ ਬਸ ਹੋਇ ਹਰ ਜਾਣਿਓ ਕੇ ਮੋਹ ਮੈਂ ਰਹੀ ਬਸ ਹੋਇ ਇਹ ਭਾਂਤ ਕਹਿਓ ਤੇਹ ਸੋ ਛਰ ਸੋ ਕਰਹੋ ਤੁਮਰੋ ਸੋ ਮਨੋਰਥ ਪੂਰਨ ਕੰਸ ਕੋ ਕੈ ਬਦ ਹਉ ਬਰ ਸੋ ਸਵਈਆ ਕੁਬਜਾ ਕੋ ਸਵਾਰ ਕੈ ਕਾਜ ਤਵੈ ਪੁਰ ਦੇਖਣ ਕੇ ਰਸ ਮੈਂ ਉਨ ਰਾਗਿਓ ਤਾਏ ਗਇਓ ਤੇਹ ਠੌਰ ਵਿਖੈ ਤਨ ਸੁੰਦਰ ਕੋ ਸੋ ਦੇਖਣ ਲਾਗਿਓ ਤਨ ਸੁੰਦਰ ਕੋ ਸੋ ਦੇਖਣ ਲਾਗਿਓ ਤਨ ਸੁੰਦਰ ਕੋ ਸੋ ਦੇਖਣ ਲਾਗਿਓ ਪ੍ਰਿਤਨ ਤੇ ਕਰ ਤੇ ਸੋ ਮਨ ਹਰ ਕੈ ਮਨ ਮੈਂ ਅਤਿ ਹੀ ਕੁਪ ਜਾਗਿਓ ਗਾੜੀ ਕਸੀਸ ਦਈ ਧਨ ਕੋ ਦ੍ਰਿੜ ਕੈ ਜੇ ਤੇ ਨ੍ਰਿਪ ਕੋ ਧਨ ਜਾਗਿਓ ਭਾਗਿਓ ਜਾਗਿਓ ਧਨ ਜਾਗਿਓ ਜੀ ਭਾਗਿਓ ਪਾਠ ਹੈ ਪੱਬਾ ਜੀ ਜੱਜੇ ਥੋਂ ਗਾੜੀ ਕਸੀਸ ਦਈ ਧਨ ਕੋ ਦ੍ਰਿੜ ਕੈ ਜੇ ਤੇ ਨ੍ਰਿਪ ਕੋ ਧਨ ਭਾਗਿਓ ਗਾੜੀ ਕਸੀਸ ਦਈ ਕੁਪ ਕੈ ਰੁਪ ਠਾਡ ਪਾਇਓ ਤੇ ਠੌਰ ਵਿਖੇ ਬਰ ਸਿੰਘ ਮਨੋ ਦ੍ਰਿਗ ਕਾਢ ਕੈ ਠਾਡੋ ਹੈ ਵੇਖੈ ਜੋ ਗਿਰੈ ਭੂਮ ਵਿਖੇ ਦੇਖਤ ਹੀ ਡਰ ਪਿਓ ਮਾਗਵਾ ਡਰ ਪਿਓ ਬ੍ਰਹਮਾ ਜੋ ਲੇਖ ਲਿਖੇ ਧਨ ਕੇ ਟੁਕਰੇ ਸੰਗ ਜੋ ਧਨ ਮਾਰਤ ਜੋਧਨ ਮਾਰਤ ਜੋ ਧਨ ਨੀ ਜੋਧਨ ਜੋਧਿਆਂ ਨੂੰ ਮਾਰਦਾ ਧਨ ਕੇ ਟੁਕਰੇ ਸੰਗ ਜੋਧਨ ਮਾਰਤ ਸ਼ਿਆਮ ਕਹਿ ਅਤ ਹੀ ਸੋ ਤਿੱਖੇ ਕਬਿਓ ਬਾਚ ਦੋਹਰਾ ਤਨਕ ਤੇਜ ਮੈਂ ਵਰਨਿਓ ਕਿਸਨ ਕਥਾ ਕੇ ਕਾਜ ਅਤਿ ਹੀ ਚੂਕ ਮੋਹ ਤੇ ਭਈ ਛਿਮੀਐ ਸੋ ਮਹਾਰਾਜ ਸਵਈਆ ਤਨ ਕੋ ਟੋਕਰਾ ਕਰ ਲੈ ਹਰ ਜੀ ਕਬਿਓ ਬਾਚ ਦੋਹਰਾ ਨਹੀਂ ਹੈ ਨਹੀਂ ਗਾਹਾਂ ਕਬਿਓ ਬਾਚ ਨਹੀਂ ਹੈ ਭਾਈ ਪਹਿਲਾਂ ਹੋ ਕਬਿਓ ਬਾਚ ਆ ਗਿਆ ਇਹ 834 ਪੌੜੀ ਹੈ ਜਿਹੜੀ ਉਦੋਂ ਅੱਗੇ ਸਵਈਆ ਹੀ ਆ ਇਕੱਲਾ ਕਬਿਓ ਬਾਚ ਹੈ ਤੁਹਾਡੇ ਇਕੱਲਾ ਸਵਈਆ ਤੁਹਾਡੇ ਹੈਗਾ ਤਨ ਕੋ ਟੋਕਰਾ ਕਰ ਲੈ ਹਰ ਜੀ ਬਰ ਬੀਰਨ ਕੋ ਸੋ ਮਾਰਨ ਲਾਗਿਓ ਤਾਏ ਪਰੇ ਨ੍ਰਿਪ ਬੀਰ ਤਬੈ ਤਿਨ ਕੈ ਮਨ ਮੈਂ ਅਤ ਹੀ ਕੁਪ ਜਾਗਿਓ ਫਿਰ ਲਗਿਓ ਤਿਨ ਕੋ ਹਰ ਮਾਰਨ ਜੁਦ ਹੈ ਕੇ ਰਸਮ ਅਨੁਰਾਗਿਓ ਜੁਦ ਹੈ ਕੇ ਰਸਮ ਅਨੁਰਾਗਿਓ ਜੁਦ ਹੈ ਛਪਿਆ ਜੀ ਜੁਦ ਹੈ ਜੁਦ ਹੈ ਪਾਠ ਹੈ ਨਾ ਹਾਂ ਹਾਂ ਹੈਗਾ ਜੀ ਨਾ ਹਾਂ ਹਾਂ ਜੀ ਕੇਰ ਸਮੋ ਨਾ ਕਰ ਲਿਓ ਫੇਰ ਲਗਿਓ ਤਿਨ ਕੋ ਹਰ ਮਾਰਨ ਜੁਦ ਹੈ ਕੇ ਰਸ ਮੋ ਅਨੁਰਾਗਿਓ ਸਿਰ ਸੋਰ ਪਇਓ ਅਤ ਠੌਰ ਤਹਾਂ ਸੁਣ ਕੈ ਜਿਹ ਕੋ ਸਿਵ ਜੂ ਉਠ ਭਾਗਿਓ ਕਬਿਤ ਤੀਨ ਲੋਕ ਪਤ ਅਤ ਜੁਧ ਕਰ ਕੋਪ ਭਰੈ ਭਰੈ ਨੀ ਭਰੇ ਭਰੇ ਤੀਨ ਲੋਕ ਪਤ ਅਤ ਜੁਧ ਕਰ ਕੋਪ ਭਰੇ ਤੋਨੇ ਠੌਰ ਜਹਾਂ ਬਾਰ ਬੀਰ ਅਤ ਸਵੈ ਰਹੇ ਸਵੈ ਰਹੇ ਐਸੇ ਬੀਰ ਗਿਰੇ ਜੈਸੇ ਬਾਢੀ ਕੇ ਕਟੇ ਤੇ ਰੂਖ
ਜਿਰੇ ਬਿਸਵੰਗ ਪਰ ਅਸ ਬਿਸਵੰਗ ਪਰ ਨਹੀਂ ਕਹਿਣਾ ਬੱਬੇ ਨੂੰ ਸਿਆਰੀ ਸੱਸੇ ਨੂੰ ਟਿੱਪੀ ਭੱਬੇ ਨੂੰ ਕੰਨਾ ਰਾਰਾ ਪੈਰ ਚ ਬਾਬਾ ਵੀ ਪੈਰ ਚ ਬਾਬਾ ਨੀ ਮਹਾਰਾਜ ਕੱਟ ਦਿਓ ਗਿਰੇ ਬੇਸੰਭਾਰ ਅਸ ਹੱਥ ਨਹੀਂ ਗਏ ਤਲਵਾਰਾਂ ਨੀ ਮੁੜ ਕੇ ਹੱਥਾਂ ਚ ਪਕੜੀਆਂ ਉਹਨਾਂ ਨੇ ਅਤ ਹੀ ਤਰੰਗ ਨੀ ਉੱਠੇ ਹੈ ਤਹਾਂ ਜੁੱਧ ਨ ਤੈ ਕਬਿਤ ਤੀਨ ਲੋਕ ਪਤ ਅਤ ਜੁੱਧ ਕਰ ਕੋਪ ਭਰੇ ਤੌਨੇ ਠੌਰ ਜਹਾਂ ਬਰ ਵੀਰ ਅਤ ਸਵੈ ਰਹੇ ਐਸੇ ਵੀਰ ਗਿਰੇ ਜੈਸੇ ਬਾਢੀ ਕੇ ਕਟੇ ਤੇ ਰੂਖ ਗਿਰੇ ਬੇਸੰਭਾਰ ਅਸ ਹੱਥ ਨ ਨਹੀਂ ਗਏ ਅਤ ਹੀ ਤਰੰਗ ਨੀ ਉੱਠੀ ਹੈ ਤਹਾਂ ਜੁੱਧ ਨ ਤੈ ਸੀਸ ਸਮ ਵੱਟੇ ਅਸ ਨਕਰ ਭਾਂਤ ਹੋਇ ਬਹੇ ਗੋਰੇ ਪੈ ਬਰਦ ਚੜ ਆਏ ਥੇ ਬਰਦ ਪਤ ਗੋਰੀ ਗੌਰਾ ਗੋਰੇ ਰੁਦਰ ਰਾਤੇ ਰਾਤੇ ਹੋਇ ਰਹੇ ਆਏ ਲਾਲ ਲਾਲ ਰੰਗ ਹੋ ਗਏ ਪਾਰਵਤੀ ਦਾ ਤੇ ਕ੍ਰਿਸ਼ਨ ਸ਼ਿਵ ਜੀ ਦਾ ਜੋ ਜੰਗ ਦੇਖਣ ਆਏ ਗੋਰੇ ਪੈ ਬਰਦ ਚੜ ਆਏ ਥੇ ਬਰਦ ਪਤ ਬੋਲ ਦਾ ਪਤੀ ਸ਼ਿਵ ਜੀ ਗੋਰੀ ਗੌਰਾ ਗੋਰੇ ਰੁਦਰ ਰਾਤੇ ਰਾਤੇ ਹੋਏ ਰਹੇ ਹੋਏ ਰਹੇ ਫਿਰ ਪੜਾਂ ਕਵਿਤ ਤੀਨ ਲੋਕ ਪਤ ਅਤ ਜੁੱਧ ਕਰ ਕੋਪ ਪਰੇ ਤੌਨੇ ਠੌਰ ਜਹਾਂ ਵੀਰ ਬਰ ਵੀਰ ਅਤ ਸਵੈ ਰਹੇ ਐਸੇ ਵੀਰ ਗਿਰੇ ਜੈਸੇ ਬਾਢੀ ਕੇ ਕਟੇ ਤੇ ਰੂਖ ਗਿਰੇ ਬੇਸੰਭਾਰ ਅਸ ਹੱਥ ਨਹੀਂ ਗਏ ਅਤ ਹੀ ਤਰੰਗ ਨੀ ਉੱਠੇ ਹੈ ਤਹਾਂ ਜੁੱਧ ਨ ਤੈ ਸੀਸ ਸਮ ਬੱਟੇ ਅਸ ਨਕਰ ਭਾਂਤ ਹੋਇ ਬਹਿ ਗੋਰੇ ਪੈ ਬਰਦ ਚੜ ਆਏ ਥੇ ਬਰਦ ਪਤ ਗੋਰੀ ਗੌਰਾ ਗੋਰੇ ਰੁਦਰ ਰਾਤੇ ਰਾਤੇ ਹੋਇ ਰਹੇ ਕਬਿਤ ਕ੍ਰੋਧ ਪਰ ਕਾਨ ਬਲ ਪੱਧਰ ਜੂ ਨੇ ਕੀਨੋ ਰਨ ਭਾਗ ਗਏ ਪਟਨ ਸੁਭਟ ਠਾੜ ਹੋਇ ਕੋਇ ਰਹਿਓ ਐਸੇ ਭਾਟ ਗਏ ਭੱਟ ਗਏ ਭੱਟ ਭਾਗ ਗਏ ਕ੍ਰੋਧ ਭਰੇ ਕਾਨ ਬਲਭੱਦਰ ਜੂ ਨੇ ਕੀਨੋ ਰਨ ਭਾਗ ਗਏ ਭੱਟ ਨਾ ਸੁਭਟ ਠਾਂਡ ਕੁਆ ਰਹੋ ਨੰਨਾ ਅੱਡ ਕਰਨਾ ਜੀ ਭਾਗ ਗਏ ਭੱਟ ਨਾ ਸੁਭਟ ਠਾਂਡ ਹੋਇ ਨਾ ਸੁਭਟ ਠਾਂਡ ਕੁਆ ਰਹੋ ਐਸੇ ਝੂਮ ਪਰੇ ਵੀਰ ਮਾਰੇ ਤਨ ਟੂਕਣ ਕੇ ਮਾਨੋ ਕੰਸ ਰਾਜਾ ਜੂ ਕੋ ਸਾਰੋ ਦਲ ਸਵੈ ਰਹੋ ਕਿਤੇ ਉੱਠ ਭਗ ਸਾਰੋ ਦਲ ਸਵੈ ਰਹੋ ਸੌ ਗਿਆ ਕਿਤੇ ਉੱਠ ਭਾਗੇ ਕਿਤੇ ਜੁੱਧ ਹੀ ਕੋ ਫੇਰ ਲਾਗੇ ਸੋਉ ਸਮ ਬਨ ਹਰ ਹਰ ਤਾਤੋ ਹੋਇ ਕਹਿਓ ਕਹਿਓ ਪਾਠ ਹੈ ਜੀ ਇੱਥੇ ਹਾਂਜੀ ਕਹਿਓ ਰਹਿਓ ਪਹਿਲਾਂ ਆ ਗਿਆ ਸੋਉ ਸਮ ਬਨ ਹਰ ਹਰ ਤਾਤੋ ਹੋਇ ਕਹਿਓ ਨੰਗ ਜਾਣ ਦਿਓ ਗਜਨ ਕੇ ਸੁੰਦਨ ਤੇ ਐਸੇ ਛਿੱਟੀ ਛੀਟਾ ਛੁੱਟੀ
ਜਾ ਤੇ ਅੰਬਰ ਅਨੂਪ ਲਾਲ ਸੀਟ ਛਬ ਹੋਇਆ ਗ੍ਰਹਿਓ ਗਜਨ ਕੇ ਸੁਣਨ ਤੇ ਐਸੇ ਛੀਟ ਛੁੱਟੀ ਇੱਥੇ ਵਿਸਰਾਮ ਲਾ ਦਿਓ ਜਾ ਤੇ ਅੰਬਰ ਅਨੂਪ ਲਾਲ ਸੀਟ ਛਬ ਹੋਇ ਰਹਿਓ ਦੋਹਰਾ ਕਿਸਨ ਹਲੀ ਧਨ ਟੂਕ ਸੋ ਘਨ ਦਰ ਦਿਓ ਦਿਓਨ ਘਾਏ ਦਿਓਨ ਇਕੱਠਾ ਪਾਠ ਜੀ ਤਿੰਨ ਸੁਣ ਕੇ ਬਦ ਸਰੋਨ ਨਿਰਪ ਔਪਨ ਦਿਓ ਪਠਾਏ ਸਵਈਆ ਚਲੋ ਜੀ ਬੀਚ ਚਮੋ ਪਸ ਬੀਰਨ ਕੇ ਪਸ ਨੀ ਧਸ ਧਸ ਬਣਾ ਦਿਓ ਜੀ ਪੱਪੇ ਨੂੰ ਧੱਦਾ ਬੀਚ ਚਮੂ ਧਸ ਬੀਰਨ ਕੀ ਤਨ ਟੂਕਨ ਸੋ ਬਹੁ ਬੀਰ ਸੰਘਾਰੇ ਭਾਗ ਗਏ ਸੋ ਬਚੇ ਤਿੰਨ ਤੇ ਜੋ ਫੇਰ ਲੜੇ ਸੋ ਫੇਰ ਹੀ ਮਾਰੇ ਜੂਝ ਪਰੀ ਚਤਰੰਗ ਚਮੂ ਤਹਿ ਸਰੋਨਤ ਕੇ ਸੋ ਚੱਲੇ ਪਰ ਨਾਰੇ ਜੋ ਉਪਜੀ ਉਪਮਾ ਜੀ ਮੈਂ ਰਨ ਭੂਮ ਮਨੋ ਤਨ ਭੁੱਖਨ ਧਾਰੇ ਸਵਈਆ ਦੋਹਰਾ ਕਿਹੜਾ ਜੀ ਦੋਹਰਾ ਕਿਸਨ ਹਲੀ ਧਨ ਟੂਕ ਸੋ ਘਨ ਦਰ ਦਿਓਨ ਘਾਏ ਤਿੰਨ ਸੁਣ ਕੇ ਬਦ ਸਰੋਨ ਨਿਰਪ ਓ ਪੁਨ ਦਿਓ ਪਠਾਏ ਹੋਰ ਭੇਜਤੇ ਸਵਈਆ ਚਲੋ ਜੀ ਯੁੱਧ ਅਲੰਘ ਜਾਣ ਦੇ ਜੁੱਧ ਕਰਿਓ ਅਤ ਕੋਪ ਦੁਹੂੰ ਰਿਪ ਬੀਰੇ ਕੇ ਬੀਰ ਘਨੇ ਹਨ ਦੀਨੇ ਹਨ ਵਿਖੇ ਜੋ ਜਵਾਨ ਹੋਤੇ ਸਜ ਆਏ ਹੋਤੇ ਜੋ ਸਾਜ ਨਵੀਨੇ ਸੋ ਝਟ ਭੂਮ ਗਿਰੇ ਰਨ ਕੀ ਤੇ ਠੌਰ ਵਿਖੇ ਅਤ ਸੁੰਦਰ ਚੀਨੇ ਜੋ ਉਪਮਾ ਉਪ ਜੀ ਮੈਂ ਜੀ ਮੈਂ ਠੀਕ ਹੈ ਜੋ ਉਪਮਾ ਉਪ ਜੀ ਜੀ ਮੈਂ ਰਨ ਭੂਮ ਕੋ ਮਨ ਹੋ ਭੁਖਨ ਦੀਨੇ ਸਵਈਆ ਤਨ ਟੂਕਨ ਸੋ ਰਿਪ ਮਾਰ ਕਨੇ ਚਲ ਕੈ ਸੋ ਨੰਦ ਬਾਬਾ ਪਹਿ ਆਏ ਆਵਤ ਹੀ ਸਭ ਪਾਏ ਲਗੇ ਅਤ ਆਨੰਦ ਸੋ ਤੇ ਕੰਠ ਲਗਾਏ ਗੇ ਥੇ ਕਹਾ ਪੁਰ ਦੇਖਣ ਕੋ ਬਚਨਾ ਉਨ ਪਏ ਭਾਂਤ ਸੁਣਾਏ ਰੈਨ ਪਰਿਗ੍ਰਹਿ ਰੈਨ ਪਰਿਗ੍ਰਹਿ ਸੋਏ ਰਹੇ ਅਤ ਹੀ ਮਨ ਪੀਤਰ ਆਨੰਦ ਪਾਏ ਦੋਹਰਾ ਸੁਪਨ ਪਿਖਾਇਕ ਕੰਸ ਨੈ ਅਤੈ ਭਿਆਨਕ ਰੂਪ ਅਤ ਵਿਆਕੁਲ ਜੀ ਹੋਏ ਕੈ ਪ੍ਰਿਤ ਬੁਲਾਏ ਭੂਪ ਕੰਸ ਬਾਚ ਪ੍ਰਿਤਨ ਸੋ ਸਵਈਆ ਪ੍ਰਿਤ ਬੁਲਾਏ ਕੈ ਰਾਜੈ ਕਹੀ ਇੱਕ ਖੇਲਨ ਕੋ ਰੰਗ ਭੂਪ ਭੂਮ ਬਨਾਵਹ ਗੋਪਨ ਕੋ ਇੱਕ ਠਾਂ ਰੱਖੀਓ ਹਮਰੇ ਸਭ ਹੀ ਦਲ ਕੇ ਸੋ ਦਲ ਕੋ ਸੋ ਬੁਲਾਵਹੋ ਹਮਰੇ ਸਭ ਹੀ ਦਲ ਕੋ ਸੋ ਬੁਲਾਵੋ ਕਾਰਜ ਸ਼ੀਘਰ ਕਰੋ ਸੋ ਇਹ ਹਮਰੇ ਇੱਕ ਪੈਗ ਨਾ ਕੋ ਤਿਸ਼ਟਾਵੋ।